साध संग मेरी जलन बुझाई। सत संगत मिले सो तरे आ, मेरे माधो जी। सत संगत मिले सो तरे आ, मेरे माधो जी। सत संगत मिले सो तरे आ, मेरे माधो जी। संगत मिले सो तरे आ, मेरे माधो। संगत मिले सो तरे आ, मेरे माधो जी। सत संगत मिले सो सूके कास्ट हरिया। सत्कार योग गुरु रूप गुरु प्यारी सात संगत जी, जिन्हें भी सत्संगी जन रात दे विशेष दीवान दे विच डेरा बाबा वजीर दास जी विखे अबरे रहमत बार करीमुल कुनिंदा कमाल दिया बख्शिशां रहमतां वरसाउण वाले सतगुरु धन गुरु ग्रंथ साहिब महाराज सच्चे पातशाह जीआं दी पावन पवित्र हजूरी दे विच आपां सारिआं नूं रल मिल के बहण दा इस भाग समां प्राप्त होइआ। तां आओ सात संगत जी, जिन्ना वी समां है अपने मन नूं गुरु चरणां दे विच जोड़ीए, गुरु साहिब दे उपदेश नूं सत संगत जी
महाराज का वचन है, प्रभु की उस्तत करो संत मीत सावधान एकाग्र चीत। महाराज कहते हैं कि जदों भाई तुसी वाहिगुरु की सिफत सलाह करनी है ना, वाहिगुरु की महिमा करनी है, तो उस तो पहला गुरु साहब ने बाणी दे विच ए आपां नूं उपदेश बख्श दिता, कहिंदे वी सावधान। जिवें स्कूल दे विच बच्चे जदों सावधान पोजिशन दे विच खड़दे है तां उदों उहदा भाव हुंदा है वी कोई हिल डुल नहीं करनी। सावधान ते विश्राम हुंदा ना, विश्राम भाव जिहदे विच तुसीं आराम दी अवस्था विच खड़े हो, हिल डुल कर सकदे हो, ता जदों सावधान खड़े होवो उहदा भाव हुंदा कि बिल्कुल तुहाडा जिहड़ा शरीर है वह किसी हरकत विच ना होए, सावधान। ता गुरु साहब ने इत्थे सावधान शब्द वरत्या क्योंकि जिन्नी देर तुसी सावधान नहीं होवोंगे उन्नी देर चित एकाग्र नहीं होएगा, जिन्नी देर चित एकाग्र नहीं होएगा उन्नी देर परमात्मा की सिफत सलाह महिमा करन दे विच साध संगत जी आनंद नहीं आएगा। अख सतनाम कहने किन्ना को ध्यान जिहड़ा है वह केंद्रित होना चाहिए। तुसी बीबियां भैणां सूई दे विच जदों धागा पाउंदियां हो तुहानू पता है कि बिल्कुल 100% कंसंट्रेशन होगी, ध्यान एकाग्र होएगा ता ही सुई दे विच धागा पऊगा, नहीं तो नहीं पाया जा सकता। बिल्कुल ध्यान एकाग्र करके सुई दे नके दे विच ध्यान होए ता ही धागा विच दी लंघ सकेगा। इसलिए महाराज कहिंदे भी गुरु दे शब्द विच भी सोइने की सुई रूपे का धागा नामे का चित हर सिमरता, ध्यान इन्ना एकाग्र होए जिन्ना सुई दे विच धागा पाउण लग्या हुंदा। अक सतनाम इन्ना ध्यान एकाग्र होना चाहिए। कहिंदे तां परमात्मा दी सिफत सलाह है, तां परमात्मा दी महिमा है, गल सारी ध्यान दी है, तुन मैं ध्यान ध्यान मैं जाने। महाराज कहिंदे अक्सर संगतां पुछ लैंदियां ने ध्यान कित्थे टिकाउणा चाहिए जी, नाम जपदे आं बाणी विच महाराज कहिंदे धुन मैं ध्यान, जिहड़ा वाहिगुरु शब्द आपां कन्नां राही वाहिगुरु रसना राही बोलदे आं उहनूं कन्नां राही सुनना, जे को खावै जे को भुंचै, भाव रसना तो बोल के भुंचना उहनूं किवें है, कन्नां राही उहनूं सुनना वी है और फिर उहनूं अपने अंदर पचा लैणा है। महाराज कहिंदे जे को खावै जे को भुंचै तिसका होए उदारो, तां तुसी भी एकाग्रता इउं बना के रखो जिवें सुई दे विच धागा पाउण वांग। अख सतनाम जग्यासु ने बेनती कीती, कवन गुण प्राण पत मिलो मेरी माई, हे मेरी माई। ਉਹ ਜਿਹੜਾ ਪ੍ਰਾਣਾ ਦਾ ਪਤੀ ਵਾਹਿਗੁਰੂ ਹੈ, ਜਿਹੜਾ ਜਰੇ ਜਰੇ ਦੇ ਵਿੱਚ ਸਮਾਇਆ ਹੋਇਆ ਹੈ, ਉਹ ਮਿਲੇਗਾ ਕਿਵੇਂ, ਉਹਦਾ ਮਿਲਾਪ ਜੀਵਨ ਦੇ ਵਿੱਚ ਹੋਏਗਾ ਕਿਵੇਂ। ਸਭ ਤੋਂ ਵੱਡੀ ਕਹਾਣੀ ਇਹ ਹੈ, ਕਹਿੰਦੇ ਪੁੱਛਤ ਪਥਕ ਪੁੱਛਦੇ ਹਾਂ ਰਾਹ ਪਰ ਮਾਰਗ ਨਾ ਧਰੇ ਪਾ, पूछ लैने रस्ता पर कहिंदे उस मार्ग दे उत्ते तुरदे नहीं है, प्रीतम के देश कैसे बत नसे जाइए। कहिंदे केवल मार्ग पुछण दे नाल, केवल राह पुछण दे नाल ते राह दसण दे नाल कोई उस मार्ग तक नहीं पहुंचदा। उहदे वास्ते सानू निजी अभ्यास की लोड़ पैंदी है। कवन गुण प्राण पत मिलो मेरी माई, जिहदे मन दे विच चाहना सी भी रब नूं मिलना है, परमेश्वर नूं मिलना है, बिरहो गुठी आत्मा एक जुड़ी हुई आत्मा नूं पुछ रही है। जिवें महापुरखां दी तुसीं याद मना रहे हो, किसी ऐसे महापुरख नूं लभ किसी ने पुछिया जिहड़ा अजे रब दे राह ते तुरना चाहुंदा सी भी ओह वाहिगुरु मिलदा किवें है, तां फिर उहदे अगे बेनती कीती, रूपहीन बुद्ध बलहीनी मेरा जिहड़ा रूप है कोई बहुता चंगा नहीं, आखो वाहिगुरु रूपहीन केड़ा रूप, चंगे गुणा वाला रूप,
बाहरों तुहाडा रंग काला है गोरा है रब दे राह ते डजंट मैटर मैंने नहीं रखता क्योंकि देण वाला उही है। इत्थे केड़े रूप दी गल कीती चंगे गुणा वाला मेरे कोल रूप है नहीं। बुद्ध बलहीनी बुद्ध जिहड़ी है मत जिहड़ी है परमात्मा दा नाम ना जपण करके ये हीनी होई होई आ को वाहिगुरू इहदा कोई बल नहीं है। परमेश्वर का नाम जपन दे नाल बंदे दे विच कि जरूरत जमाल है जरूरत होंदी है जिंदगी जीण दा तरीका पता लगता है तां परमात्मा दे नाम तो बिना बचन हुंदा है। जे डर है तां डर नहीं जे मालक दा डर है कहिंदे फिर किसे दा भी डर नहीं। जे बुद्ध दे विच परमात्मा दा नाम नहीं वसिया जे उहदा डर नहीं तां डर है कहिंदे जे मालक दा डर नहीं फिर तां पत्ते हिले दा भी डर बंदे नूं लगदा सतनाम। रूप हीन बुद्ध बलहीनी कहिंदे जिहड़ी बुद्ध है इह बलहीन होई होई है ते बेनती कीती मोहे परदेसन दूर ते आई। किन्नी कु दूरों आपां कहीए भी असीं ਨੇੜੇ ਦੇ ਪਿੰਡਾਂ ਤੋਂ ਆਏ ਹਾਂ ਘਰੋਂ ਚੱਲ ਕੇ ਆਏ ਹਾਂ ਇਸ ਦੂਰੀ ਦੀ ਗੱਲ ਨਹੀਂ ਇੱਥੇ। ਇੱਥੇ ਤਾਂ ਕਈ ਜਨਮ ਪਏ ਕੀਟ ਪਤੰਗਾ ਕਈ ਜਨਮ ਗਾ ਜ਼ਮੀਨ ਕੁਰੰਗਾ ਕਈ ਜਨਮ ਪੰਖੀ ਸਰਪ ਹੋਇਓ ਕਈ ਜਨਮ ਹੈਵਰ ਬਿਰਖ ਜੋਇਓ ਮਿਲ ਜਗਦੀਸ਼ ਮਿਲਨ ਕੀ ਵਰੀਆ ਚਿਰੰਕਾਲ ਇਹ ਦੇਹ ਸੰਜਰੀਆ। ਜਿਹੜੀਆਂ ਆਪਾਂ ਜੂਨਾਂ ਭੋਗ ਕੇ ਆਏ ਹਾਂ ਬਾਬਾ ਈਸ਼ਰ ਸਿੰਘ ਸਾਹਿਬ ਮਹਾਰਾਜ 7.5 ਅਰਬ ਸਾਲ ਦਾ ਸਮਾਂ ਦੱਸਦੇ ਸੀ। ਉਹਨਾਂ ਨੇ ਬਚਨ ਕੀਤੇ ਕਹਿਣ ਲੱਗੇ ਕਿ ਜਦੋਂ ਤੋਂ ਜੀਵ ਪਰਮਾਤਮਾ ਦੇ ਚਰਨਾਂ ਤੋਂ ਤੁਰਿਆ ਹੈ ਤਾਂ 84 ਲੱਖ ਜੂਨਾਂ ਨੂੰ ਭੋਗਣ ਤੇ 7.5 ਅਰਬ ਸਾਲ ਦਾ ਸਮਾਂ ਲੱਗ ਜਾਂਦਾ। ਆਖੋ ਵਾਹਿਗੁਰੂ ਕਿੱਡਾ ਵੱਡਾ ਸਮਾਂ ਹੈ ਵੇਖੋ। ਅਜੇ ਕੋਈ ਸੁੱਖ ਦੇ ਸਾਧਨ ਕੋਲ ਨਾ ਹੋਣ ਨਾ ਤਾਂ ਆ ਉਮਰ ਪਹਾੜ ਵਰਗੀ ਲੱਗਦੀ ਆ ਕੋ ਵਾਹਿਗੁਰੂ ਵੀ ਬੀਤ ਹੀ ਨਹੀਂ ਰਹੀ। ਪਰ ਤੁਸੀਂ ਉਹ ਜੂਨਾਂ ਨੂੰ ਧਿਆਨ ਨਾਲ ਵੇਖੋ ਜਿਨ੍ਹਾਂ ਨੂੰ ਆਪਾਂ ਨਿਖਿੱਧ ਜੂਨੀਆਂ ਗਿਣਦੇ ਹਾਂ ਆਪਾਂ ਉਹ ਸਾਰੀਆਂ ਜੂਨਾਂ ਭੋਗ ਕੇ ਆਏ ਹਾਂ ਕੋ ਵਾਹਿਗੁਰੂ। ਇੱਕ ਵਾਰ ਮਹਾਂਪੁਰਖ ਗੱਡੀ ਦੇ ਵਿੱਚ ਜਾ ਰਹੇ ਨੇ ਤਾਂ ਬਾਬਾ ਲਖਬੀਰ ਸਿੰਘ ਜੀ ਬੇਨਤੀ ਕਰਨ ਲੱਗੇ ਮਹਾਂਪੁਰਖਾਂ ਨੂੰ ਕਹਿਣ ਲੱਗੇ ਬਾਬਾ ਜੀ ਬਾਹਰ ਵੇਖੋ ਜਾਨਵਰ ਕਿੰਨਾ ਸੋਹਣਾ। ਤਾਂ ਬਾਬਾ ਜੀ ਕਹਿਣ ਲੱਗੇ ਲਖਬੀਰ ਸਿੰਘ ਆ ਜਾਨਵਰ ਬਣ ਕੇ ਹੀ ਮਨੁੱਖਾ ਜਨਮ ਤੱਕ ਪਹੁੰਚੇ। ਆਖੋ ਵਾਹਿਗੁਰੂ ਕੋਈ ਜਾਨਵਰ ਤੁਹਾਨੂੰ ਚੰਗਾ ਲੱਗਦਾ ਕੋਈ ਤੁਹਾਨੂੰ ਭੈੜਾ ਲੱਗਦਾ ਇਹ ਸਾਰਾ ਕੁਝ ਇਹ ਪੈਂਡਾ ਤੈਅ ਕਰਕੇ ਆਪਾਂ ਫਿਰ ਹੀ ਮਨੁੱਖਾ ਜਨਮ ਤੱਕ ਪਹੁੰਚੇ। ਤਾਂ ਇਹਨੂੰ ਆਖਿਆ ਮੋਹੇ ਪਰਦੇਸਨ ਦੂਰ ਤੇ ਆਈ ਵੀ ਬਹੁਤੇ ਯੁੱਗ ਹੋ ਗਏ ਨੇ ਜੂਨਾਂ ਦੇ ਵਿੱਚ ਫਿਰਦਿਆਂ ਕਦੇ ਕੁਛ ਬਣ ਗਏ ਕਦੇ ਕੁਛ ਬਣ ਗਏ ਇੱਥੇ ਆ ਕੇ ਬੇਨਤੀਆਂ ਕੀਤੀਆਂ ਹੇ ਨਿਰੰਕਾਰ ਸਰੂਪ ਸੱਚੇ ਪਾਤਸ਼ਾਹ ਕਿਤੇ ਹੁਣ ਸਾਨੂੰ ਆਪਣੇ ਚਰਨਾਂ ਦੇ ਵਿੱਚ ਜੋੜ ਲਓ ਕਿਤੇ ਹੁਣ ਸਾਨੂੰ ਆਪਣੀ ਭਗਤੀ ਦੇ ਵਿੱਚ ਲਾ ਲਓ। ਅੱਖ ਸਤਨਾਮ ਜੀ ਬਾਤੇ ਜੁਗ ਫਿਰਦੇ ਹੋਗੇ ਹੁਣ ਤਾਂ ਬਣਾ ਲੋ ਆਪਣੇ ਬਾਤੇ ਜੁਗ ਫਿਰਦੇ ਹੋਗੇ ਹੁਣ ਤਾਂ ਬਣਾ ਲੋ ਆਪਣੇ ਬਾਤੇ ਜੁਗ ਫਿਰਦੇ ਹੋਗੇ ਜੁਗ ਫਿਰਦੇ ਹੋਗੇ ਹੁਣ ਤਾਂ ਬਣਾ ਲੋ ਆਪਣੇ ਪਹੁੰਚੇ ਜੁਗ ਫਿਰਦੇ ਹੋਗੇ ਹੁਣ ਤਾਂ ਬਣਾ ਲੋ ਆਪਣੇ ਬਹੁਤੇ ਜੁਗ ਹੋ
ਪਿਆਰੇ ਜੀ ਹੁਣ ਆਪਣੇ ਪਿਆਰੇ ਜੀ ਹੁਣ चित मैं मेरा सब दुख गवाए जी दुख की है जमण मरना ही सब तो बड़ा दुख है अख सतना वार वार गर्भ दे विच आना ते फिर पता नहीं एक बार मनुखा जन्म पा के दोबारा फिर किनिया कु जुना पा फिर टिडियां मिडियां भोगदे आ फिर मनुखा जन्म मिलदा को है क्योंकि महाराज का वचन ने इस पौड़ी ते जो नर चुके आ हुण आपां नूं मनुखा जन्म मिल गया ना जी महाराज कहिंदे आ वी इस पौड़ी ते भाव इस वारी जिहड़ा चुक गया भाव रह गया गुरु साहब दे चरणां तक ना पहुंचिया कहिंदे फिर आए जाए दुख पाए कहिंदे ओह दुबारा फिर जूना विच आई जांदा जाई जांदा आई जांदा जाई जंदा खुसातना किन्नी देर तक जिन्नी देर तक निज घर तक नहीं पहुंचता निज घर की हुंदा निज घर हुंदा है तुहाडा अपना घर ओ की है गुरु दे चरण निज स्वरूप की हुंदा है तुहाडा अपना स्वरूप जिहड़ा तुहानू वाहिगुरु जी ने साबत सुरत बख्श के भेजिया को वाहिगुरु निज स्वरूप ओनू कहिंदे आ जिहड़ा परमात्मा ने तुहानू स्वरूप दे के दुनिया ते भेजिया इहदे विच कोई डेंटिंग पेंटिंग नहीं आखो वाहिगुरु निज घर की है निज घर महल पावहु सुख सहजे कहिंदे जदों निज घर गुरु साहिब दे चरणां ते बंदा पहुंच गया ओनू महल आख्या को वाहिगुरु कहिंदे निज घर महल पावहु सुख सहजे ਜਦੋਂ ਬੰਦਾ ਉੱਥੇ ਪਹੁੰਚ ਜਾਂਦਾ ਹੈ ਫਿਰ ਬਹਰ ਨਾ ਹੋਏਗੋ ਫਿਰ ਬੰਦਾ ਆਵਾਗੋਣ ਦੇ ਚੱਕਰਾਂ ਚੋਂ ਰਹਿਤ ਹੁੰਦਾ ਖੋ ਵਾਹਿਗੁਰੂ ਨਾਹਿਨ ਦਰਪ ਸ਼ਬਦ ਦੀਆਂ ਦੋ ਪੰਕਤੀਆਂ ਰਹਿ ਗਈਆਂ ਵਿਚਾਰ ਕਰਕੇ ਅੱਗੇ ਚੱਲਦੇ ਹਾਂ ਨਾਹਿਨ ਦਰਪ ਕਹਿੰਦੇ ਮੇਰੇ ਕੋਲ ਧਨ ਵੀ ਹੈ ਨਹੀਂ ਆਖੋ ਵਾਹਿਗੁਰੂ ਨਾ ਜੋਬਨ ਮਾਤੀ ਨਾ ਹੀ ਮੇਰੀ ਜਿਹੜੀ ਮੱਤ ਹੈ ਇਹ ਕੋਈ ਬਹੁਤੀ ਚੰਗੀ ਆਖੋ ਵਾਹਿਗੁਰੂ ਨਾਹਿਨ ਦਰਬ ਨਾ ਜੋਬਨ ਮਾਤੀ ਮੋਹੇ ਅਨਾਥ ਕੀ ਕਰੋ ਸਮਾਈ ਕਹਿਣ ਲੱਗੇ ਮੇਰੇ ਕੋਲ ਧਨ ਨਹੀਂ ਕਿਹੜਾ ਇਹ ਧਨ ਅਖੁੱਟ ਨਾ ਨਖੁੱਟੈ ਨਾ ਜਾਏ ਵਾਹਿਗੁਰੂ ਦਾ ਨਾਮ ਰੂਪੀ ਧਨ ਨਾ ਜੋਬਨ ਮਾਤੀ ਜੋਬਨ ਮਾਤੀ ਕਿਹਨੂੰ ਕਹਿੰਦੇ ਆ ਚੰਗੇ ਵਿਚਾਰਾਂ ਵਾਲੀ ਮੱਤ ਜਿਹਨੂੰ ਮਹਾਰਾਜ ਨੇ ਬਾਣੀ ਵਿੱਚ ਆਖਿਆ ਮੱਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ ਕਹਿੰਦੇ ਮੇਰੇ ਕੋਲ ਚੰਗੇ ਵਿਚਾਰਾਂ ਵਾਲੀ ਮੱਤ ਵੀ ਹੈ ਨਹੀਂ ਆਖੋ ਵਾਹਿਗੁਰੂ ਮੋਹੇ ਅਨਾਥ ਕੀ ਇਹਨਾਂ ਚੰਗੇ ਗੁਣਾਂ ਤੋਂ ਮੈਂ ਸਖਣਾ ਹਾਂ ਮਾਲਕ ਜੀ ਕਰੋ ਸਮਾਈ ਹੁਣ ਕਿਰਪਾ ਕਰਕੇ ਮੇਰੀ ਪੈਜ ਰੱਖ ਲਓ ਮੇਰੀ ਬਾਂਹ ਫੜ ਲਓ ਆਖੋ ਵਾਹਿਗੁਰੂ
ਤੇ ਕਹਿੰਦੇ ਖੋਜਤ ਖੋਜਤ ਪਈ ਬੈਰਾਗਨ। ਲੱਭਦਿਆਂ ਲੱਭਦਿਆਂ ਨਾ ਬੈਰਾਗ ਲੱਗ ਗਿਆ। ਇੱਕ ਕਾਲਸੀ ਦਾ ਰਿਸ਼ੀ ਹੋਇਆ, ਉਹਨੇ ਸਾਧ ਸੰਗਤ ਜੀ ਬਹੁਤ ਬੰਦਗੀ ਕਰਿਆ ਕਰਨੀ, ਬੜਾ ਭਜਨ ਕਰਿਆ ਕਰਨਾ, ਬਹੁਤ ਜ਼ਿਆਦਾ ਉਹਨੇ ਸਿਮਰਨ ਕਰਿਆ ਕਰਨਾ। ਤਾਂ ਸਾਧ ਸੰਗਤ ਜਦੋਂ ਉਹਨੇ ਬੰਦਗੀ ਦੇ ਵਿੱਚ ਬਹਿਣਾ ਨਾ, ਤਾਂ ਉਹਨੂੰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਦਰਸ਼ਨ ਹੋਇਆ ਕਰਨੇ। ਕੀ ਦੇਖਣਾ, ਕਲਗੀ ਸਜਾਈ ਹੋਈ ਹੈ, ਚੱਕਰ ਲੱਗਿਆ ਹੋਇਆ ਦੁਮਾਲੇ ਦੇ ਵਿੱਚ, ਸੀਸ ਉੱਤੇ ਕਲਗੀ ਲੱਗੀ ਹੋਈ ਹੈ, ਸ਼ਸਤਰ ਧਨ ਤੇ ਸਜਾਏ ਹੋਏ ਨੇ, ਨੂਰਾਨੀ ਚਿਹਰਾ ਹੈ, ਸਵਾ ਸੱਤ ਫੁੱਟ ਦਾ ਕੱਦ ਹੈ, ਆਖੋ ਸਤਨਾਮ, ਘੋੜੇ ਤੇ ਅਸਵਾਰ ਨੇ। ਤੇ ਸਾਧ ਸੰਗਤ ਜੀ ਕੀ ਦੇਖਣਾ, ਨਾਲ ਫੌਜਾਂ ਨੇ, ਪਰ ਹੈ ਪਰਮੇਸ਼ਵਰ ਦਾ ਰੂਪ, ਆਖੋ ਸਤਨਾਮ। ਇਉਂ ਕਰਕੇ ਨਾ ਇਸ ਕਾਲਸੀ ਦੇ ਰਿਸ਼ੀ ਨੂੰ ਦਰਸ਼ਨ ਹੋਇਆ ਕਰਨੇ ਮਹਾਰਾਜ ਸਾਹਿਬ ਜੀ ਦੇ। ਤਾਂ ਇਹਨੇ ਜਦੋਂ ਬੰਦਗੀ ਦੇ ਵਿੱਚ ਬਹਿਣਾ ਕਰਨਾ ਨਾ, ਤਾਂ ਇਹਨੂੰ ਜਦੋਂ ਮਹਾਰਾਜ ਦੇ ਦਰਸ਼ਨਾਂ ਦਾ ਇੱਕਦਮ ਝਲਕਾਰਾ ਵਜਿਆ ਕਰਨਾ ਨਾ, ਤਾਂ ਇਹਨੇ ਆ ਗਏ ਕਹਿ ਕੇ ਇਹਨੇ ਬੇਹੋਸ਼ ਹੋ ਜਾਣਾ ਕਰਨਾ, ਹੱਕ ਸਤਨਾਮ। ਨਿੱਕਾ ਜਿਹਾ ਇੱਕ ਬੱਚਾ ਹੁੰਦਾ ਸੀ ਚਾਂਦੋ, ਜਿਹਦੇ ਮਾਤਾ ਪਿਤਾ ਬਚਪਨ ਦੇ ਵਿੱਚ ਹੀ ਚੜ੍ਹਾਈ ਕਰ ਗਏ ਸੀ। ਜਦੋਂ ਵੇਖਿਆ ਵੀ ਹੁਣ ਕੌਣ ਸਾਂਭੇਗਾ, ਕਹਿੰਦੇ ਚਲੋ ਜਮਨਾ ਦੇ ਕੰਢੇ ਤੇ ਇੱਕ ਸਾਧੂ ਰਹਿੰਦਾ ਕਾਲਸੀ। ਕਾਲਸੀ ਇੱਕ ਪਿੰਡ ਸੀ ਤੇ ਉਸ ਪਿੰਡ ਦੇ ਰਿਸ਼ੀ ਹੋਣ ਕਰਕੇ ਇਹਨੂੰ ਕਾਲਸੀ ਦਾ ਰਿਸ਼ੀ ਕਹਿੰਦੇ ਹੁੰਦੇ ਸੀ। ਤਾਂ ਉਹ ਚਾਂਦੋ ਜਿਹੜਾ ਬੱਚਾ ਸੀ ਨਾ ਨਿੱਕਾ ਜਿਹਾ, ਉਹਨੂੰ ਸਾਧ ਸੰਗਤ ਜੀ ਰਿਸ਼ੀ ਜੀ ਦੇ ਕੋਲ ਛੱਡ ਗਏ। ਹੁਣ ਉਹ ਨਿੱਕਾ ਜਿਹਾ ਬੱਚਾ ਹੈ, 6-7 ਸਾਲ ਦਾ। ਤਾਂ ਜਦੋਂ ਰਿਸ਼ੀ ਜੀ ਨੇ ਇਉਂ ਆ ਗਏ ਕਹਿ ਕੇ ਬੇਹੋਸ਼ ਹੋ ਜਾਣਾ ਨਾ, ਤੇ ਉਸ ਚਾਂਦੋ ਬੱਚੇ ਨੇ ਵੀ ਰਿਸ਼ੀ ਜੀ ਵੱਲ ਵੇਖ ਕੇ ਨਾ ਰੋਂਦੇ ਰਹਿਣ, ਹੱਕ ਸਤਨਾਮ। ਤਾਂ ਸਾਧ ਸੰਗਤ ਜੀ ਅਕਸਰ ਹੀ ਐਵੇਂ ਹੋਣਾ ਕਰਨਾ, ਜਿਹੜਾ ਬਿਰਹੋ ਹੈ ਨਾ, ਵਿਛੋੜਾ ਹੈ। ਮਹਾਰਾਜ ਕਹਿੰਦੇ ਹੈ ਰਾਮ ਜੋਗੀ ਨਾ ਜੀਏ, ਜਿਹਨੂੰ ਪਰਮਾਤਮਾ ਦਾ ਵਿਯੋਗ ਲੱਗ ਜੇ ਕਹਿੰਦੇ ਉਹ ਨਹੀਂ ਬਚਦਾ ਕੁਛ ਹੱਸਣਾ। ਪਰਮਾਤਮਾ ਜਦੋਂ ਉਹਨੂੰ ਮਿਲ ਜਾਏ, ਰੱਬ ਉਹਨੂੰ ਮਿਲ ਜਾਏ, ਤਾਂ ਹੀ ਉਹਦੀ ਤ੍ਰਿਪਤੀ ਹੋ ਸਕਦੀ ਹੈ। ਜਿੰਨੀ ਦੇਰ ਪਰਮਾਤਮਾ ਨਹੀਂ ਮਿਲਦਾ, ਉਨੀ ਦੇਰ ਉਹਦੀ ਤ੍ਰਿਪਤੀ ਨਹੀਂ ਹੋ ਸਕਦੀ। ਆਖੋ ਸਤਨਾਮ। ਮਹਾਂਪੁਰਖ ਪੜਿਆ ਕਰਦੇ, ਧੰਨ ਬਾਬਾ ਈਸ਼ਵਰ ਸਿੰਘ ਰਾੜਾ ਸਾਹਿਬ ਵਾਲੇ ਮਹਾਂਪੁਰਖ। ਸਾਰ ਪ੍ਰੇਮ ਤੇ ਵਿਛੋੜੇ ਵਾਲ, ਵੇਖਣ ਵਾਲੇ ਨੇ ਤਾਂ ਹੀ ਕਹਿਣਾ ਨਾ ਵੀ ਕਾਲਸੀ ਦਾ ਰਿਸ਼ੀ ਬੇਹੋਸ਼ ਹੋ ਕੇ ਡਿੱਗ ਗਿਆ। ਅੱਖੋ ਵਾਹਿਗੁਰੂ, ਪਰ ਉਹਦੇ ਤੇ ਕੀ ਬੀਤਦੀ ਹੈ ਤੋਹੀ ਜਾਣਦਾ। ਲਾਗੀ ਹੋਏ ਸੁਜਾਨੇ ਪੀਰ, ਕਹਿੰਦੇ ਜਿਸ ਤਨ ਲੱਗੀਆਂ ਸੋਈ ਤਨ ਜਾਣੇ। ਸਾਰ ਪ੍ਰੇਮ ਤੇ ਵਿਛੋੜੇ ਵਾਲੀ, ਜਿਨ੍ਹਾਂ ਨੂੰ ਲੱਗੀ ਉਹ ਜਾਣਦੇ। ਸਾਰ ਵਿਛੋੜੇ ਵਾਲੀ, ਪ੍ਰੇਮ ਤੇ ਵਿਛੋੜੇ ਵਾਲੀ, ਜਿਨ੍ਹਾਂ ਨੂੰ ਲੱਗੀ ਉਹ ਜਾਣਦੇ। ਸਾਰ ਪ੍ਰੇਮ ਤੇ ਵਿਛੋੜੇ ਵਾਲੀ, ਜਿਨ੍ਹਾਂ ਨੂੰ ਲੱਗੀ ਉਹ ਜਾਣਦੇ। ਸਾਰ ਪ੍ਰੇਮ ਤੇ ਵਿਛੋੜੇ ਵਾਲੀ, ਸਾਰ ਪ੍ਰੇਮ ਤੇ ਵਿਛੋੜੇ ਵਾਲੀ, ਜਿਨ੍ਹਾਂ ਨੂੰ ਲੱਗੀ ਉਹ ਜਾਣਦੇ।
जिन्ना नूं लगी प्रेम ते बिछोड़े वाली जिन्ना नूं लगी जान लागी हुए सुजाने किने राम भगत अनियाले तीर अनियाला तीर कहिंदे इहदी जिहड़ा वज के अंदरां दा गुच्छा करके इकट्ठा कर दे आखो वाहिगुरू ओहनूं अनियाला तीर कहिंदे कहिंदे बिरहों दा तीर अनियाला हुंदा कहिंदे बिरहा बिरहा आखिए बिरहा तू सुल्तान कहिंदे जित तन बिरहो ना उपजे सो तन जान मसान रब दे मलाप तो पहला ओदा बिरहा पैदा होएगा हिरदे चखो वाहिगुरू ताही बंदगी होएगी ताही भगती होएगी ताही सेवा होएगी आखो वाहिगुरू ते जे महाराज साहब बाणी विच कहिंदे जित तन बिरहो ना उपजे कहिंदे जिस हिरदे दे विच परमात्मा दा बिरहा ही नहीं पैदा हुंदा कहिंदे सो तन जान मसान अख सतना ताए कालसी दे ऋषि ने ना बिरहो दे विच बैराग दे विच जदों महाराज दे दर्शना दा इहनूं झलक पैणी ना तेने बेहोश हो जाणा अख सतना बाबा जी दे जीवन विच आउंदा है कि एक वार धन बाबा आनंद सिंह जी जान लगे कह गए बाबा बधावा सिंह जी महापुरखाणों भी असीं हुण कुछ समा लगा के फिर आवांगे आखो वाहिगुरू कोई सानू दो चार महीने लगणगे तां जांदे जांदे बाबा ईश्वर सिंह साहब जी नूं बाबा बधावा सिंह जी दे कोल छड्ड गए आखो सतनाम तां बाबा ईश्वर सिंह जी दी अवस्था इउं सी वी ओह बाबा जी दे दर्शनां तों बिना रह ना सकदे हुण जाण लगे बचन कर दित्ता वी तुसीं इत्थे रहो ਤਾਂ ਸੱਤ ਬਚਨ ਕਹਿਣਾ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲਿਆਂ ਦੇ ਜੀਵਨ ਵਿੱਚ ਆਉਂਦਾ ਕਿ ਵੱਡੇ ਮਹਾਂਪੁਰਖਾਂ ਨੇ ਬਾਬਾ ਗੁਰਮੁਖ ਸਿੰਘ ਜੀ ਨੇ ਬਚਨ ਕਰ ਦਿੱਤਾ ਹਰਬੰਸ ਸਿਆ ਜਿਉਂਦੇ ਜੀ ਸਾਡੇ ਮੱਥੇ ਨਾ ਲੱਗੀ ਆਖੋ ਵਾਹਿਗੁਰੂ ਸਾਰੀ ਸੇਵਾ ਸਾਂਭਿਆ ਕਰਨੀ ਬਾਬਾ ਹਰਬੰਸ ਸਿੰਘ ਜੀ ਨੇ ਅੱਖਾਂ ਵਿੱਚੋਂ ਪਾਣੀ ਚੱਲਦਾ ਰਹਿਣਾ ਪਰ ਬਚਨ ਸੀ ਸਾਡੇ ਮੱਥੇ ਨਾ ਲੱਗੀ ਜਿੱਦਣ ਬਾਬਾ ਗੁਰਮੁਖ ਸਿੰਘ ਜੀ ਦਾ ਅਖੀਰੀ ਸਮਾਂ ਸੀ ਸੰਗਤਾਂ ਨੇ ਕਿਹਾ ਬਾਬਾ ਜੀ ਹੁਣ ਅੱਗੇ ਸੇਵਾ ਕਿਹਨੂੰ ਥਾਪਣੀ ਹੈ ਤੁਹਾਡੇ ਤੋਂ ਅੱਗੇ ਵਾਗਡੋਰ ਕੌਣ ਸਾਂਭੇਗਾ ਅਖੀਰੀ ਦਿਨ ਸੀ ਸਾਰੀ ਸੰਗਤ ਜਾ ਜਾ ਕੇ ਬਾਬਾ ਜੀ ਨੂੰ ਨਮਸਕਾਰ ਕਰ ਆਈ ਮੱਥਾ ਟੇਕ ਆਈ ਦਰਸ਼ਨ ਕਰ ਆਈ ਬਾਬਾ ਹਰਬੰਸ ਸਿੰਘ ਜੀ ਨੇ ਆਖਰੀ ਦਿਨ ਵੀ ਬਚਨ ਪਗਾਇਆ ਦਰਵਾਜ਼ੇ ਦੇ ਬਾਹਰ ਹੱਥ ਜੋੜ ਕੇ ਖੜੇ ਰਹੇ ਅੱਖਾਂ ਚੋਂ ਪਾਣੀ ਚੱਲੀ ਗਿਆ ਕੁਸਤਨਾ ਤੇ ਬਾਬਾ ਗੁਰਮੁਖ ਸਿੰਘ ਜੀ ਨੂੰ ਪੁੱਛਿਆ ਜੀ ਹੁਣ ਅੱਗੇ ਕਹਿਣ ਲੱਗੇ ਉਹ ਜਿਹੜੇ ਬਾਹਰ ਹੱਥ ਜੋੜ ਕੇ ਖੜੇ ਆ ਕੁ ਸਤਨਾਮ ਸਾਰੀ ਜ਼ਿੰਦਗੀ ਮੱਥੇ ਨਹੀਂ ਲਾਇਆ ਪਰ ਕਹਿੰਦੇ ਹੁਣ ਜੋ ਅੱਗੇ ਸੇਵਾ ਬਾਬੇ ਹਰਬੰਸ ਸਿੰਘ ਵਿੱਚ ਆਖੋ ਸਤਨਾਮ ਬਾਬਾ ਹਰਬੰਸ ਸਿੰਘ ਜਦੋਂ ਇਹਨਾਂ ਦਾ ਆਗਮਨ ਹੋਇਆ ਤਾਂ ਹੱਥ ਪੈਰ ਮੁੜੇ ਹੋਏ ਸੀ ਤਾਂ ਮਾਂ ਪਿਓ ਨੇ ਬਾਬਾ ਬੀਰਮਦਾਸ ਜੀ ਬਦੁੱਛੀ ਕਲਾਂ ਵਾਲੇ ਮਹਾਂਪੁਰਖਾਂ ਕੋਲ ਲੈ ਗਏ ਬਾਬਾ ਬੀਰਮਦਾਸ ਕੌਣ ਸਨ
माता गुजरी जी दे चाचे दे पुत भरा सी आखो वाहिगुरु ते बाबा बीरम दास जी दी जिहड़ी शरीर दी उम्र सी ओ 321 साल सी आखो वाहिगुरु तकरीबन अजे महापुरखां नूं 60 साल होए शरीर छड्डे आखो वाहिगुरु बाबा बीरम दास जी जिन्हां ने गुरु गोबिंद सिंह साहिब महाराज दे दर्शन भी कीते सी तां बाबा बीरम दास जी दे कोल लै गए 80 साल होए होणगे वध तों वध आखो वाहिगुरु ਤਾਂ ਬਾਬਾ ਬੀਰਮ ਬਾਬਾ ਈਸ਼ਰ ਸਿੰਘ ਜੀ ਨੂੰ ਬਚਨ ਵੀ ਉਹਨਾਂ ਨੇ ਕੀਰਤਨ ਦਾ ਕੀਤਾ ਸੀ ਬਾਬਾ ਬੀਰਮ ਦਾਸ ਜੀ ਨੇ ਤਾਂ ਕਹਿਣ ਲੱਗੇ ਮਾਤਾ ਪਿਤਾ ਅੱਗੇ ਜਾ ਕੇ ਜੀ ਇਹਦੇ ਹੱਥ ਪੈਰ ਮੁੜੇ ਹੋਏ ਨੇ ਇਹ ਕੀ ਕਰੇਗਾ ਕਹਿਣ ਲੱਗੇ ਜਿੱਥੇ ਜਿੱਥੇ ਗੁਰੂ ਸਾਹਿਬ ਨੇ ਚਰਨ ਪਾਏ ਨੇ ਇਹਨਾਂ ਹੱਥਾਂ ਨੇ ਸਥਾਨ ਉਸਾਰੀ ਬਣਾਉਣੇ ਨੇ ਅੱਖ ਸਤਨਾਮ ਤਾਂ ਤੁਸੀਂ ਜਿੱਥੇ ਵੀ ਚਲੇ ਜਾਓ ਬੰਗਲਾ ਸਾਹਿਬ ਚਲ ਜਾਓ ਹਜ਼ੂਰ ਸਾਹਿਬ ਚਲੇ ਜਾਓ ਕਿਤੇ ਵੀ ਚਲੇ ਜਾਓ ਹਰ ਇੱਕ ਜਗ੍ਹਾ ਜਿਹੜੀ ਕਾਰ ਸੇਵਾ ਹੈ ਉਹ ਬਾਬਾ ਹਰਬੰਸ ਸਿੰਘ ਜੀ ਦੀ ਕਰਵਾਈ ਹੋਈ ਆ ਆਖੋ ਸਤਨਾਮ ਤਾਂ ਸਾਧ ਸੰਗਤ ਜੀ ਜਾਣ ਲੱਗੇ ਅੱਜ ਬਾਬਾ ਜੀ ਨੂੰ ਬਾਬਾ ਵਧਾਵਾ ਸਿੰਘ ਜੀ ਪਾਸ ਛੱਡ ਗਏ ਹੁਣ ਬਿਰਹੋ ਬਣਿਆ ਕਹਿੰਦੇ ਬਾਬਾ ਈਸ਼ਰ ਸਿੰਘ ਜੀ ਨੇ ਸਾਰੀ ਰਾਤ ਬੈਠੇ ਰਹਿਣਾ ਅੱਖਾਂ ਦੇ ਵਿੱਚੋਂ ਪਾਣੀ ਚੱਲਦੇ ਰਹਿਣਾ ਆਖੋ ਸਤਨਾਮ ਅੱਜ ਜਦੋਂ ਬੰਦਗੀ ਵਿੱਚ ਬੈਠੇ ਹੈ ਨੈਣਾਂ ਵਿੱਚੋਂ ਨੀਰ ਚੱਲ ਰਿਹਾ ਤਾਂ ਸੁਨੇਹਾ ਮਿਲ ਗਿਆ ਵੀ ਅੱਜ ਬਾਬਾ ਜੀ ਨੇ ਆ ਜਾਣਾ ਆਖੋ ਵਾਹਿਗੁਰੂ ਤਾਂ ਸਵੇਰੇ ਸੇਵਾਦਾਰਾਂ ਨੂੰ ਕਹਿਣ ਲੱਗੇ ਸਾਫ ਸਫਾਈ ਕਰ ਦਿਓ ਐਂ ਇੱਥੇ ਵਿਛਾਈ ਕਰ ਦਿਓ ਅੱਜ ਬਾਬਾ ਜੀ ਨੇ ਆਉਣਾ ਤਾਂ ਬਾਬਾ ਵਧਾਵਾ ਸਿੰਘ ਜੀ ਬਚਨ ਕਰਦੇ ਕਹਿੰਦੇ ਨਹੀਂ ਰਿਸ਼ੀ ਜੀ ਕਹਿ ਕੇ ਗਏ ਹੈ ਅਸੀਂ 3-4 ਮਹੀਨੇ ਲੱਗ ਜਾਣੇ ਆਖੋ ਵਾਹਿਗੁਰੂ ਤੇ ਬਾਬਾ ਈਸ਼ਰ ਸਿੰਘ ਜੀ ਹੁਣ ਬਾਬਾ ਵਧਾਵਾ ਸਿੰਘ ਜੀ ਨੂੰ ਤਾਂ ਕੁਝ ਨਾ ਕਿਹਾ ਪਰ ਸੇਵਾਦਾਰਾਂ ਨੂੰ ਕਹਿਣ ਲੱਗੇ ਨਹੀਂ ਅੱਜ ਬਾਬਾ ਜੀ ਨੇ ਆ ਜਾਣਾ ਉਹੀ ਹੋਇਆ ਅੰਮ੍ਰਿਤ ਵੇਲੇ ਕਹਿੰਦੇ ਜਦੋਂ ਭੋਗ ਲਵਾਉਣ ਦਾ ਸਮਾਂ ਇੰਨੇ ਨੂੰ ਧੰਨ ਬਾਬਾ ਆਨੰਦ ਸਿੰਘ ਜੀ ਆ ਗਏ ਆਖੋ ਸਤਨਾਮ ਤੇ ਬਾਬਾ ਵਧਾਵਾ ਸਿੰਘ ਜੀ ਕਹਿਣ ਲੱਗੇ ਰਿਸ਼ੀ ਜੀ ਤੁਸੀਂ ਕਹਿੰਦੇ ਸੀ ਸਮਾਂ ਲਾ ਕੇ ਆਉਣਾ ਉਹ ਕਹਿਣ ਲੱਗੇ ਜਦੋਂ ਇੱਥੇ ਬਾਬਾ ਈਸ਼ਰ ਸਿੰਘ ਜੀ ਉਹਨਾਂ ਨੇ ਇਕੱਲਾ ਈਸ਼ਰ ਸਿੰਘ ਆਖਿਆ ਪਰ ਆਪਾਂ ਨਹੀਂ ਆਖ ਸਕਦੇ ਆਖੋ ਵਾਹਿਗੁਰੂ ਕਹਿਣ ਲੱਗੇ ਜਦੋਂ ਬਾਬਾ ਈਸ਼ਰ ਸਿੰਘ ਜੀ ਰਾਤ ਨੂੰ ਬਹਿੰਦੇ ਹੈ ਨੈਣਾਂ ਵਿੱਚੋਂ ਨੀਰ ਚੱਲਦਾ ਤਾਂ ਸਾਡੇ ਵੀ ਸੂਈਆਂ ਚੁੱਭਦੀਆਂ ਬਿਰਹੋ ਦੀਆਂ ਆਖੋ ਵਾਹਿਗੁਰੂ ਕਹਿੰਦੇ ਨਾ ਸਾਰੀ ਰਾਤ ਆਪ ਸੌਂਦੇ ਹੈ ਨਾ ਸਾਨੂੰ ਸੌਣ ਦਿੰਦੇ ਹੈ ਤਾਂ ਰਾਤ ਇਉਂ ਸੀ ਜਿਵੇਂ ਜਾਨ ਨਿਕਲ ਜਾਣੀ ਹੈ ਇਹਨਾਂ ਦੀਆਂ ਜਿਹੜੇ ਪ੍ਰੇਮ ਦੇ ਤੀਰ ਸੀ ਮੇਰੇ ਮਨ ਪ੍ਰੇਮ ਲਗੋ ਹਰ ਤੀਰ ਜਿਵੇਂ ਜਿਵੇਂ ਕਹਿੰਦੇ ਪ੍ਰੇਮ ਦੇ ਤੀਰ ਵੱਜਦੇ ਸੀ ਤੇ ਫਿਰ ਸਾਨੂੰ ਆਉਣਾ ਪਿਆ ਕੁਛ ਸਤਨਾਮ ਸਤ ਸੰਗਤ ਜੀ ਇਸੇ ਤਰ੍ਹਾਂ ਹੀ ਕਾਲਸੀ ਦੇ ਰਿਸ਼ੀ ਦੇ ਅੰਦਰੋਂ ਵੀ ਪ੍ਰੇਮ ਦੇ ਤੀਰ ਵੱਜ ਰਹੇ ਨੇ ਬਿਰਹੋ ਦੇ ਵਿੱਚ ਬੈਰਾਗ ਦੇ ਵਿੱਚ ਚਾਂਦੋ ਨੇ ਕਹਿਣਾ ਕਰਨਾ ਜੀ ਮੈਨੂੰ ਕੋਈ ਨਿਸ਼ਾਨੀ ਦੱਸ ਦਿਓ ਮੈਂ ਲੱਭ ਕੇ ਲਿਆ ਦਿੰਦਾ ਹੁਣ ਕਾਲਸੀ ਦੇ ਰਿਸ਼ੀ ਨੂੰ ਮਹਾਰਾਜ ਦਾ ਨਾਮ ਹੀ ਨਹੀਂ ਪਤਾ ਕੋ ਵਾਹਿਗੁਰੂ ਕਹਿਣ ਲੱਗਾ ਪੁੱਤਰ ਗੋਡਿਆਂ ਤੋਂ ਨੀਵੀਆਂ ਉਹਨਾਂ ਦੀਆਂ ਬਾਹਾਂ ਨੇ ਆਖੋ ਵਾਹਿਗੁਰੂ ਜਦ ਖੜਦੇ ਨੇ ਤਾਂ ਗੋਡਿਆਂ ਤੋਂ ਥੱਲੇ ਉਹਨਾਂ ਦੇ ਬਾਹਾਂ ਜਾਂਦੀਆਂ ਨੇ ਆਖੋ ਵਾਹਿਗੁਰੂ ਲੰਮੀਆਂ ਬਾਹਾਂ ਨੇ ਮੱਥੇ ਦਾ ਨੂਰ ਬੜਾ ਤੇਜ ਹੈ ਜਿਹਨੂੰ ਆਪਾਂ ਝੱਲ ਨਹੀਂ ਸਕਦੇ ਆਖੋ ਸਤਨਾਮ ਮਾਨੋ ਕਰੋੜਾਂ ਸੂਰਜਾਂ ਦਾ ਪ੍ਰਕਾਸ਼ ਜਿਹੜਾ ਹੈ ਉਹਨਾਂ ਦੇ ਹਿਰਦੇ ਤੇ ਹੈ ਉਹਨਾਂ ਦੀ ਨਿਸ਼ਾਨੀ ਉਹਨਾਂ ਦੇ ਨਾਲ ਫੌਜਾਂ ਵੀ ਨੇ ਕਲਗੀ ਸਜਾਉਂਦੇ ਨੇ ਦਮਾਲਾ ਚੱਕਰ ਸਜਾਉਂਦੇ ਨੇ ਤੇ ਨੀਲੇ ਘੋੜੇ ਦੀ ਅਸਵਾਰੀ ਕਰਦੇ ਨੇ ਆਖੋ ਸਤਨਾਮ ਕਹਿਣ ਲੱਗਾ ਮੈਨੂੰ ਦੱਸੋ ਮੈਂ ਲੱਭ ਕੇ ਲਿਆਇਆ ਕਰ ਇੰਨੇ ਨੂੰ ਨਾਹਣ ਦਾ ਰਾਜਾ ਮੇਧਨੀ ਪ੍ਰਕਾਸ਼ ਕਾਲਸੀ ਦੇ ਰਿਸ਼ੀ ਕੋਲ ਜਾਂਦਾ ਧਿਆਨ ਨਾਲ ਥੋੜਾ ਜਿਹਾ ਧਿਆਨ ਵਿੱਚ ਰੱਖਿਓ ਆਖੋ ਵਾਹਿਗੁਰੂ ਕਹਿਣ ਲੱਗਾ ਜੀ ਮੈਨੂੰ ਡਰ ਲੱਗਦਾ ਰਿਆਸਤ ਉੱਤੇ ਹਮਲਾ ਹੋ ਸਕਦਾ ਹੈ ਕੋਈ ਬਾਂਹ ਫੜੋ ਕਾਲਸੀ ਦੇ ਰਿਸ਼ੀ ਨੂੰ ਕਾਲਸੀ ਦਾ ਰਿਸ਼ੀ ਕਹਿਣ ਲੱਗਾ ਮੈਂ ਤਾਂ ਕਦੇ ਰਿੱਧੀਆਂ ਸਿੱਧੀਆਂ ਵੱਲ ਵੇਖਿਆ ਹੀ ਨਹੀਂ ਮੈਂ ਤਾਂ ਜਦੋਂ ਪ੍ਰੇਮ ਦੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਆਪਾਂ ਮਹਾਰਾਜ ਦਾ ਨਾਮ ਲੈਂਦੇ ਹਾਂ ਉਹ ਕਹਿੰਦਾ ਜਦੋਂ ਮੈਂ ਲੰਮੀਆਂ ਬਾਹਾਂ ਦੇ ਜਦੋਂ ਦੇ ਦਰਸ਼ਨ ਕਰ ਲਏ ਮੇਰਾ ਧਿਆਨ ਤਾਂ ਹਰ ਸਮੇਂ ਲੰਮੀਆਂ ਬਾਹਾਂ ਵਾਲੇ ਦੇ ਚਰਨਾਂ ਵਿੱਚ ਹੀ ਰਹਿੰਦਾ ਆਖੋ ਵਾਹਿਗੁਰੂ ਇਸ ਕਰਕੇ ਐ ਕਰ ਰਾਜਨ ਤੂੰ ਉਹਨਾਂ ਨੂੰ ਲੱਭ ਲੈ ਉਹ ਸਾਕਸ਼ਾਤ ਪਰਮੇਸ਼ਵਰ ਹੈ ਉਹ ਕਿਰਪਾ ਕਰ ਸਕਦੇ ਨੇ ਤੇ ਜੇ ਕਿਤੇ ਤੈਨੂੰ ਲੱਭ ਗਏ ਨਾ ਤਾਂ ਤੂੰ ਕਹਿ ਦਵੀ ਕਾਲਸੀ ਦਾ ਰਿਸ਼ੀ ਤੁਹਾਨੂੰ ਚੇਤੇ ਕਰਦਾ ਆਖੋ ਵਾਹਿਗੁਰੂ ਕੋਈ ਨਿਸ਼ਾਨੀ
ਤਾਂ ਫਿਰ ਮਹਾਰਾਜ ਦੀਆਂ ਜਿਹੜੀਆਂ ਨਿਸ਼ਾਨੀਆਂ ਨੇ ਉਹ ਕਾਲਸੀ ਦੇ ਰਿਸ਼ੀ ਨੇ ਜਦੋਂ ਦੱਸੀਆਂ ਨਾ ਤਾਂ ਰਾਜਾ ਮੇਧਨੀ ਪ੍ਰਕਾਸ਼ ਤੇ ਵਜ਼ੀਰ ਇੱਕ ਦੂਜੇ ਵੱਲ ਵੇਖਦੇ ਨੇ ਵੀ ਇਹ ਤਾਂ ਆਨੰਦਪੁਰ ਸਾਹਿਬ ਵਾਲੇ ਸਤਿਗੁਰੂ ਦੇ ਚੱਕਰ ਚੇਨ ਨੇ ਦਮਾਲਾ ਸਜਾਉਣਾ ਚੱਕਰ ਸਜਾਉਣੇ ਕਲਗੀ ਸਜਾਉਣੀ ਨਾਲ ਫੌਜਾਂ ਰੱਖਣੀਆਂ ਨੀਲੇ ਦੀ ਸਵਾਰੀ ਕਰਨੀ ਵੀ ਇਹ ਤਾਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀਆਂ ਨਿਸ਼ਾਨੀਆਂ ਨੇ ਤਾਂ ਫਿਰ ਰਾਜੇ ਮੇਧਨੀ ਪ੍ਰਕਾਸ਼ ਦੇ ਸੱਦੇ ਉੱਤੇ ਮਹਾਰਾਜ ਜੀ ਨਾਹਣ ਜਾਂਦੇ ਆਖੋ ਵਾਹਿਗੁਰੂ ਜਿਹੜੇ ਆਪਾਂ ਸਵਈਏ ਪੜ੍ਹਦੇ ਹਾਂ ਨਾ ਤਾਂ ਪ੍ਰਸਾਦ ਸਵਈਏ ਇਹ ਮਹਾਰਾਜ ਨੇ ਨਾਹਣ ਵਿਖੇ ਉਚਾਰਨ ਕੀਤੇ ਸੀ ਆਖੋ ਵਾਹਿਗੁਰੂ ਨਾਹਣ ਦੀ ਧਰਤੀ ਤੇ ਅਸੀਂ ਉੱਥੇ ਜਾਣਾ ਹੈ 27 ਤਰੀਕ ਦਾ ਦਿਨ ਦਾ ਦੀਵਾਨ ਹੈ ਤੁਹਾਨੂੰ ਉੱਥੇ ਦਰਸ਼ਨ ਵੀ ਕਰਾਵਾਂਗੇ ਸਥਾਨ ਦੇ ਜਿੱਥੇ ਮਹਾਰਾਜ ਨੇ ਜਾ ਕੇ ਟਿਕਾਣਾ ਕੀਤਾ ਆਖੋ ਵਾਹਿਗੁਰੂ ਤਾਂ ਸਾਧ ਸੰਗਤ ਜੀ ਹੁਣ ਰਾਜਨ ਮਹਾਰਾਜ ਨਾਲ ਬਚਨ ਬਲਾਸ ਕਰਦਾ ਹੈ ਨਿਡਰ ਹੋ ਗਿਆ ਵੀ ਹੁਣ ਮਹਾਰਾਜ ਆ ਕੇ ਬਹਿ ਗਏ ਹੁਣ ਕਿਹਦਾ ਡਰ ਹੈ ਪਰ ਕਾਲਸੀ ਦੇ ਰਿਸ਼ੀ ਦਾ ਸੁਨੇਹਾ ਦੇਣਾ ਭੁੱਲ ਗਿਆ ਆਖੋ ਵਾਹਿਗੁਰੂ ਸੁਨੇਹਾ ਦਿੱਤਾ ਹੀ ਨਹੀਂ ਉਹਨੇ ਕਿਹਾ ਅਸੀਂ ਮਹਾਰਾਜ ਨੂੰ ਕਹਿ ਦੇਈ ਇੱਕ ਸਿੱਖ ਦਾ ਤਪੀਆ ਜਮਨਾ ਤੱਟ ਤੇ ਤੇਰੇ ਦਰਸ਼ਨਾਂ ਨੂੰ ਲੋਚਦਾ ਹੈ ਆਈ ਉਹਦੇ ਬਚਨ ਸਨ ਉਹਦੇ ਕੋਲ ਫੌਜਾਂ ਨਹੀਂ ਉਹਦੇ ਕੋਲ ਚੇਲੇ ਚਾਟੜੇ ਨਹੀਂ ਮੁਰੀਦ ਨਹੀਂ ਜਿਨ੍ਹਾਂ ਨੂੰ ਘੱਲ ਕੇ ਉਹ ਤੈਨੂੰ ਲੱਭ ਲੈਂਦਾ ਆਖੋ ਵਾਹਿਗੁਰੂ ਉਹਦੇ ਕੋਲ ਪੈਸਾ ਵੀ ਨਹੀਂ ਜਿਹੜਾ ਉਹ ਪੈਸੇ ਦੇ ਨਾਲ ਤੈਨੂੰ ਲੱਭ ਲੈਂਦਾ ਪਰ ਹਾਂ ਤੇਰੇ ਪਿਆਰ ਦੇ ਵਿੱਚ ਜਿਉਂਦਾ ਹੈ ਕਿ ਤੇ ਉਹਨੂੰ ਦਰਸ਼ਨ ਬਖਸ਼ਦੇ ਆਖੋ ਵਾਹਿਗੁਰੂ ਆ ਸੁਨੇਹਾ ਦਿੱਤਾ ਤਾਂ ਸਾਧ ਸੰਗਤ ਜੀ ਕਹਿੰਦੇ ਇਹ ਸੁਨੇਹਾ ਦੇਣਾ ਹੀ ਭੁੱਲ ਗਿਆ ਆਖੋ ਸਤਨਾਮ ਇੱਧਰ ਰਿਸ਼ੀ ਦਾ ਬਿਰਹੋ ਦਿਨ ਪਰ ਦਿਨ ਵੱਧਦਾ ਜਾਂਦਾ ਮਨ ਨੂੰ ਰੋਜ਼ ਔਂਸੀਆਂ ਪਾਉਂਦਾ ਵੀ ਦਰਸ਼ਨ ਕਦੋਂ ਹੋਣਗੇ ਆਖੋ ਸਤਨਾਮ ਰੋਜ਼ ਅੰਦਰੋਂ ਅਰਜੋਈਆਂ ਹੁੰਦੀਆਂ ਕਦੋਂ ਆਵੇਗੀ ਰੁੱਤੇ ਨੀ ਪਾਗਾ ਵਾਲੀਏ ਮੇਲਾ ਹੋਵੇ ਸਤਿਗੁਰਾਂ ਦਾ ਕਦੋਂ ਆਵੇਗੀ ਰੁੱਤੇ ਨੀ ਪਾਗਾ ਵਾਲੀਏ ਮੇਲਾ ਹੋਵੇ ਸਤਿਗੁਰਾਂ ਦਾ ਕਦੋਂ ਆਵੇਗੀ ਰੁੱਤੇ ਨੀ ਪਾਗਾ ਵਾਲੀਏ ਮੇਲਾ ਹੋਵੇ ਆਵੇਗੀ ਰੁੱਤੇ ਨੀ ਭਾਗਾਂ ਵਾਲੀ ਵੇਲਾ ਹੋਵੇ ਸਤਿਗੁਰਾਂ ਦਾ ਕਦੋਂ ਆਵੇਗੀ ਰੁੱਤੇ ਨੀ ਭਾਗਾਂ ਵਾਲੀ ਵੇਲਾ ਹੋਵੇ ਸਤਿਗੁਰਾਂ ਦਾ ਕਦੋਂ ਹੋਵੇ ਜੀ
ਭਾਗੀ ਘੜੀ ਆਏਗੀ ਜਦੋਂ ਮਹਾਰਾਜ ਦੇ ਦਰਸ਼ਨ ਹੋਣਗੇ ਆਖੋ ਸਤਿਨਾਮ। ਸੰਖੇਪ ਕਰੀਏ, ਚਾਂਦੋ ਕਹਿਣ ਲੱਗਾ ਜੀ ਮੈਨੂੰ ਨਿਸ਼ਾਨੀਆਂ ਦੱਸੋ। ਚਾਂਦੋ ਸਵੇਰੇ ਗਾਵਾਂ ਨੂੰ, ਦੋ ਗਾਵਾਂ ਰੱਖੀਆਂ ਸੀ, ਉਹਨਾਂ ਗਾਵਾਂ ਨੂੰ ਲੈ ਜਾਇਆ ਕਰੇ ਤਾਂ ਚਰਾ ਕੇ ਲੈ ਆਇਆ ਕਰੇ, ਆ ਕੇ ਰਿਸ਼ੀ ਜੀ ਨੂੰ ਦੁੱਧ ਛਕਾ ਦਿਆ ਕਰੇ ਤੇ ਆਪ ਛਕ ਲਿਆ ਕਰੇ ਆਖੋ ਵਾਹਿਗੁਰੂ। ਕਹਿਣ ਲੱਗਾ ਜੀ ਮੈਂ ਸਵੇਰੇ ਸਵੇਰੇ ਆ ਮੈਂ ਗਾਵਾਂ ਨੂੰ ਲੰਮਾ ਰੱਸਾ ਕਰਕੇ ਬੰਨ ਦਿਆ ਕਰਾਂਗਾ, ਇਹ ਚਰ ਲੈਣ ਕਰਨਗੀਆਂ ਤੇ ਮੈਂ ਨੇੜੇ ਨੇੜੇ ਉਹਨੂੰ ਲੰਮੀਆਂ ਬਾਹਾਂ ਵਾਲੇ ਨੂੰ ਲੱਭ ਕੇ ਆਇਆ ਕਰਾਂਗਾ। ਸਤਿਨਾਮ। ਸਾਧ ਸੰਗਤ ਜੀ, ਇਹ ਰਿਸ਼ੀ ਜੀ ਨੇ ਕਿਹਾ ਚਾਂਦੋ ਜੇ ਤੈਨੂੰ ਮਿਲ ਜਾਏ ਤਾਂ ਜਾ ਕੇ ਆਹੀ ਸੁਨੇਹਾ ਦੇ ਦੀ। ਆਖੋ ਸਤਿਨਾਮ। ਜਮਨਾ ਦੇ ਤੱਟ ਤੇ ਇੱਕ ਤਪੀਆ ਤੈਨੂੰ ਲੱਭਦਾ, ਤੇਰੀ ਯਾਦ ਵਿੱਚ ਜਿਉਂਦਾ। ਉਹਦੇ ਕੋਲ ਮਰੀਦ ਨਹੀਂ ਸੀ, ਮਰੀਦਾਂ ਨੂੰ ਘੱਲ ਕੇ ਤੈਨੂੰ ਲੱਭ ਲੈਂਦਾ। ਉਹਦੇ ਕੋਲ ਪੈਸਾ ਨਹੀਂ ਸੀ, ਪੈਸੇ ਦੇ ਨਾਲ ਤੈਨੂੰ ਲੱਭ ਲੈਂਦਾ। ਆਖੋ ਵਾਹਿਗੁਰੂ। ਉਹਦੇ ਕੋਲ ਸਿਰਫ ਅੰਦਰ ਦਾ ਪ੍ਰੇਮ ਹੈ, ਉਹ ਪ੍ਰੇਮ ਕਰਦਾ ਕਿਤੇ ਮਿਲ ਜਾਏ ਤਾਂ ਪੁੱਤ ਚਾਂਦੋ ਮੇਰਾ ਸੁਨੇਹਾ ਦੇ ਦੀ। ਆਖੋ ਵਾਹਿਗੁਰੂ। ਇਹਦੇ ਅੰਦਰ ਦਾ ਬਿਰਹੋ ਹੈ। ਹੁਣ ਚਾਂਦੋ ਨੇ ਨਾ ਸਵੇਰੇ ਨਿਕਲ ਜਾਣਾ ਕਰਨਾ। ਹੁਣ ਬੱਚਾ ਸੀ, 6-7 ਸਾਲ ਦੀ ਉਮਰ ਹੈ। ਜਿੱਥੇ ਕਿਤੇ ਨਾ ਜੀ, ਇਹ ਬੜਾ ਸੋਹਣਾ ਪਿਆਰ ਵਾਲਾ ਪ੍ਰਸੰਗ ਹੈ, ਜਿੱਥੇ ਕਿਤੇ 4-5 ਜਣੇ ਬੈਠੇ ਹੋਣੇ ਕਰਨੇ ਨਾ, ਜੇ ਉਹਨਾਂ ਦੇ ਵਿੱਚੋਂ ਕਿਸੇ ਦਾ ਥੋੜਾ ਜਿਹਾ ਰੰਗ ਗੋਰਾ ਤੇ ਨੇ ਉਹਦੇ ਵੱਲ ਵੇਖਦੇ ਰਹਿਣਾ ਵੀ ਆ ਇਹਦਾ ਮੱਥਾ ਚਮਕਦਾ। ਖੂਹ ਹੈ ਇਹ ਉੱਠੇਗਾ ਨਾ ਤੇ ਵੇਖਾਂਗੇ ਬਾਹਾਂ ਕਿੰਨੀਆਂ ਕੁ ਲੰਮੀਆਂ ਨੇ। ਕਹਿੰਦੇ ਉਹ ਬੱਚੇ ਨੇ ਘੰਟਾ ਘੰਟਾ ਵੀ ਚਾਂਦੋ ਭਾਈ ਚਾਂਦੋ ਨੇ ਖੜੇ ਰਹਿਣਾ ਕਰਨਾ, ਜਦੋਂ ਉੱਠਣਾ ਨਾ ਤੇ ਉਹਨੇ ਦੂਰੋਂ ਵੇਖਣਾ ਵੀ ਬਾਹਾਂ ਗੋਡਿਆਂ ਤੋਂ ਥੱਲੇ ਜਾਂਦੀਆਂ ਕਿ ਨਹੀਂ। ਆਖੋ ਸਤਿਨਾਮ। ਮਾਯੂਸ ਹੋ ਜਾਣਾ, ਉਦਾਸ ਹੋ ਜਾਣਾ, ਅੱਜ ਵੀ ਲੰਮੀਆਂ ਬਾਹਾਂ ਵਾਲਾ ਨਹੀਂ ਲੱਭਿਆ। ਆਖੋ ਵਾਹਿਗੁਰੂ। ਤਾਂ ਇੱਕ ਦਿਨ ਕੀ ਹੋਇਆ, ਇਹਨੇ ਰੋਜ਼ ਜਾਣਾ ਕਰਨਾ, ਇਸੇ ਤਰ੍ਹਾਂ ਲੱਭਦੇ ਫਿਰਨਾ ਕਰਨਾ ਕਦੇ ਕਿਤੇ। ਤਾਂ ਸਾਧ ਸੰਗਤ ਜੀ ਕਹਿੰਦੇ ਇੱਕ ਦਿਨ ਇੱਕ ਬੰਦਾ ਬੈਠਾ ਹੋਇਆ, ਬੜਾ ਰੰਗ ਗੋਰਾ ਤੇ ਉਹਨੂੰ ਜਾ ਕੇ ਕਹਿੰਦਾ ਜੀ ਖੜੇ ਹੋਏ ਤੁਸੀਂ, ਖੜੇ ਕਰਕੇ ਬਾਹ ਨਾਪ ਕੇ ਵੇਖਦਾ। ਆਖੋ ਵਾਹਿਗੁਰੂ। ਤਾਂ ਫਿਰ ਉਦਾਸ ਹੋ ਜਾਂਦਾ, ਕਹਿੰਦਾ ਅੱਜ ਵੀ ਲੰਮੀਆਂ ਬਾਹਾਂ ਵਾਲਾ ਨਹੀਂ ਲੱਭਿਆ। ਆਖੋ ਸਤਿਨਾਮ। ਸਤ ਸੰਗਤ, ਰਿਸ਼ੀ ਜੀ ਇੱਕ ਦਿਨ ਕਹਿੰਦੇ ਅੰਮ੍ਰਿਤ ਵੇਲਾ ਹੈ, ਅੱਜ ਬੜਾ ਬੈਰਾਗ ਦੇ ਵਿੱਚ ਨੇ। ਆਖੋ ਸਤਿਨਾਮ। ਇੱਕਦਮ ਸਿਮਰਨ ਦੇ ਵਿੱਚ, ਬੰਦਗੀ ਵਿੱਚ ਬੈਠੇ ਹੋਏ ਨੇ। ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਇੱਕ ਵਾਰ ਝਲਕਾਰਾ ਪਿਆ ਨਾ, ਆਖੋ ਵਾਹਿਗੁਰੂ, ਤੇ ਇੱਕਦਮ ਆ ਗਏ ਕਹਿ ਕੇ ਰਿਸ਼ੀ ਬੇਹੋਸ਼ ਹੋ ਗਿਆ। ਆਖੋ ਸਤਿਨਾਮ। ਬੱਚੇ ਚਾਂਦੋ ਨੇ ਜਾ ਕੇ ਸਰੀਰ ਨੂੰ ਹੱਥ ਲਾਇਆ ਨਾ ਤਾਂ ਸਰੀਰ ਠੰਡਾ ਪੈ ਚੁੱਕਿਆ ਸੀ। ਇਹ ਚਾਂਦੋ ਨੇ ਰਿਸ਼ੀ ਜੀ ਨੂੰ ਅਕਸਰ ਕਹਿੰਦੇ ਰਹਿਣਾ, ਰਿਸ਼ੀ ਜੀ ਤੁਸੀਂ ਐਵੇਂ ਨਾ ਕਰਿਆ ਕਰੋ, ਜੇ ਤੁਹਾਨੂੰ ਕੁਝ ਹੋ ਗਿਆ ਮੇਰਾ ਤਾਂ ਤੁਹਾਡੇ ਤੋਂ ਬਿਨਾਂ ਕੋਈ ਨਹੀਂ ਹੈ, ਮੈਂ ਕਿੱਥੇ ਜਾਵਾਂਗਾ। ਤਾਂ ਬੱਚੇ ਨੇ ਹੁਣ ਜਦੋਂ ਵੇਖਿਆ ਨਾ ਇਹ ਹੱਥ ਲਾ ਕੇ ਤੇ ਆਪ ਆਪਣੇ ਮਨ ਨਾਲ ਗੱਲਾਂ ਕਰਦਾ, ਕਹਿਣ ਲੱਗਾ ਜਿਵੇਂ ਮੇਰੀ ਮਾਂ ਦਾ ਸਰੀਰ ਠੰਡਾ ਪੈ ਗਿਆ ਸੀ, ਰਿਸ਼ੀ ਦਾ ਵੀ ਪੈ ਗਿਆ। ਆਖੋ ਵਾਹਿਗੁਰੂ। ਰਿਸ਼ੀ ਵੀ ਛੱਡ ਗਿਆ, ਰੋਂਦਾ ਤੇ ਰੋਂਦਾ ਰੋਂਦਾ ਫਿਰ ਇੱਕਦਮ ਕਹਿੰਦਾ ਅੱਜ ਫੇਰ ਲੱਭਾਂ, ਜੇ ਕਿਤੇ ਲੰਮੀਆਂ ਬਾਹਾਂ ਵਾਲਾ ਮਿਲ ਗਿਆ ਉਹਨੂੰ ਕਹਾਂਗਾ ਰਿਸ਼ੀ ਦੇ ਸਰੀਰ ਨੂੰ ਹੀ ਇੱਕ ਵਾਰੀ ਹੱਥ ਲਾ ਦੇ। ਆਖੋ ਸਤਿਨਾਮ। ਸਤ ਸੰਗਤ, ਇਹ ਬੱਚਾ ਕਦੇ ਤਾਂ ਉਧਰ ਨੂੰ ਤੁਰਦਾ, ਕਦੇ ਫੇਰ ਆ ਜਾਂਦਾ ਰਿਸ਼ੀ ਜੀ ਦੇ ਹੱਥ, ਸਰੀਰ ਨੂੰ ਹੱਥ ਲਾਉਂਦਾ, ਸਰੀਰ ਠੰਡਾ ਪਈ ਜਾਂਦਾ। ਆਖੋ ਸਤਿਨਾਮ। ਸਾਧ ਸੰਗਤ ਜੀ, ਹੁਣ ਰਿਸ਼ੀ ਜੀ ਦੇ ਉੱਤੇ ਕੱਪੜਾ ਦੇ ਦਿੰਦਾ ਤੇ ਚਾਂਦੋ ਸਾਧ ਸੰਗਤ ਜੀ ਮਹਾਰਾਜ ਸਾਹਿਬ ਜੀ ਨੂੰ ਲੱਭਣ ਤੁਰਦਾ। ਆਖੋ ਸਤਿਨਾਮ। ਤੁਰਦਾ ਫਿਰਦਾ ਕਹੀ ਜਾਂਦਾ ਲੰਮੀਆਂ ਬਾਹਾਂ ਵਾਲਿਆ ਤੂੰ ਆਉਣਾ ਤੇ ਹੈ ਇੱਕ ਦਿਨ। ਆਖੋ ਵਾਹਿਗੁਰੂ। ਤੂੰ ਅੱਜ ਆ ਜਾ,
ਵਿਚਾਰਾ ਰਿਸ਼ੀ ਤੈਨੂੰ ਚੇਤੇ ਕਰਦੇ ਕਰਦੇ ਅੱਜ ਦੁਨੀਆਂ ਤੋਂ ਚਲੇ ਗਿਆ, ਕਿਤੇ ਆ ਰਿਸ਼ੀ ਦੇ ਸਰੀਰ ਨੂੰ ਹੀ ਹੱਥ ਲਾ ਦਿਓ, ਆ ਕੇ ਆਖੋ ਸਤਨਾਮ। ਬਹੁਤ ਸਮਾਂ ਪਹਿਲਾਂ ਧਾਰਨਾ ਪੜੀ ਸੀ, ਉਹ ਪੜ੍ਹ ਕੇ ਵੇਖੀ। ਕਿਤੇ ਬੋਲਵੇ ਚੱਲਿਆ ਕਾਵਾ, ਮੇਰੇ ਪ੍ਰੀਤਮ ਨੇ ਕਦ ਆਉਣਾ। ਬੋਲਵੇ ਚੱਲਿਆ ਕਾਵਾ, ਮੇਰੇ ਪ੍ਰੀਤਮ ਨੇ ਕਦ ਆਉਣਾ। ਬੋਲਵੇ ਸਾਧ ਸੰਗਤ ਜੀ ਕਹਿੰਦੇ ਹੁਣ ਇਹ ਚਾਂਦੋ ਮਹਾਰਾਜ ਜੀ ਨੂੰ ਲੱਭਣ ਤੁਰਿਆ ਕੋ ਸਤਨਾਮ। ਇੱਧਰ ਮਹਾਰਾਜ ਦੇ ਤੱਕ ਵੀ ਅੱਜ ਪੁਕਾਰ ਪਹੁੰਚੀ ਹੈ, ਰਿਸ਼ੀ ਦੀ ਆਖੋ ਸਤਨਾਮ। ਸਤਿਗੁਰੂ ਜੀ ਨੀਲੇ ਤੇ ਅਸਵਾਰ ਹੋਏ ਨੇ, ਨਾਲ ਭਾਈ ਉਦੇ ਜੀ, ਭਾਈ ਜੈਤਾ ਜੀ ਆਦਿ ਸਿੱਖ ਨਾਲ ਨੇ, ਆਖੋ ਵਾਹਿਗੁਰੂ। ਤਾਂ ਚੱਲਦੇ ਚੱਲਦੇ ਗਰੀਬ ਨਵਾਜ ਇੱਕ ਨਗਰ ਦੇ ਵਿੱਚ ਪਹੁੰਚ ਗਏ ਜਿੱਥੇ ਮਹਾਰਾਜ ਨੇ ਜਲ ਪਾਣੀ ਛਕਣਾ ਸੀ, ਆਖੋ ਸਤਨਾਮ। ਭਾਈ ਵੀਰ ਸਿੰਘ ਸਾਹਿਬ ਲਿਖਦੇ ਨੇ ਕਿ ਘੋੜੇ ਤੇ ਸਵਾਰ ਗਰੀਬ ਨਵਾਜ ਤੁਰੇ ਆਉਂਦੇ ਨੇ ਤੇ ਚਾਂਦੋ ਇੱਕਦਮ ਮਹਾਰਾਜ ਜੀ ਦੇ ਚਿਹਰੇ ਵੱਲ ਵੇਖਦਾ, ਆਖੋ ਵਾਹਿਗੁਰੂ, ਇੱਕਦਮ ਉੱਤੇ ਨੂੰ ਦੇਖਦਾ। ਤਾਂ ਸਾਧ ਸੰਗਤ ਜੀ ਮਹਾਰਾਜ ਜੀ ਦਾ ਤੇਜ ਤਪ ਜਿਹੜਾ ਉਹ ਝੱਲਿਆ ਨਹੀਂ ਜਾਂਦਾ, ਆਖੋ ਸਤਨਾਮ। ਜਿਵੇਂ ਮੈਂ ਕੱਲ ਪਰਸੋਂ ਬੇਨਤੀ ਕੀਤੀ ਸੀ ਵੀ ਬਾਪੂ ਗੁਰੂ ਨੇਕ ਸਿੰਘ ਜੀ
ਉਹਨਾਂ ਦੇ ਮਸਤਕ ਵੱਲ ਵੇਖਿਆ ਨਹੀਂ ਜਾਂਦਾ। ਆਖੋ ਵਾਹਿਗੁਰੂ। ਮਾਤਾ ਹਰਬੰਧਨ ਜੀ, ਧੰਨ ਬਾਬਾ ਗੁਰਦੇਵ ਸਿੰਘ ਜੀ, ਇਹ ਸਾਰੇ ਮਹਾਂਪੁਰਖਾਂ ਦਾ ਜਿਹੜਾ ਤੇਜ ਤਪ ਹੈ ਨਾ ਸਤ ਸੰਗਤ ਜੀ, ਜਿਵੇਂ ਅੰਦਰ ਨਿਖਰ ਚੁੱਕਿਆ ਉਵੇਂ ਹੀ ਇਹਨਾਂ ਦਾ ਮਸਤਕ ਵੀ ਸ਼ੋਭਦਾ। ਆਖੋ ਸਤਨਾਮ। ਇਹ ਗੁਰੂ ਦੀ ਹਜ਼ੂਰੀ ਵਿੱਚ ਬਚਨ ਹੈ। ਆਖੋ ਸਤਨਾਮ। ਆਪਾਂ ਵੀ ਜਿਵੇਂ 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 ਨਾਮ ਜੇ ਜਪਦੇ ਜਾਵਾਂਗੇ ਤਾਂ ਸਾਧ ਸੰਗਤ ਜੀ ਇੱਕ ਦਿਨ ਅੰਦਰ ਨਿਖਰ ਜਾਏਗਾ। ਆਖੋ ਸਤਨਾਮ। ਤਾਂ ਸਾਧ ਸੰਗਤ ਜਿਵੇਂ ਇਹਨਾਂ ਸਤਪੁਰਸ਼ਾਂ ਮਹਾਂਪੁਰਖਾਂ ਵੱਲ ਨਹੀਂ ਨਾ ਵੇਖਿਆ ਜਾਂਦਾ। ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਆਖੋ ਸਤਨਾਮ, ਜਿਨ੍ਹਾਂ ਨੂੰ ਭਾਈ ਨੰਦ ਲਾਲ ਜੀ ਕਹਿੰਦੇ ਨੇ, ਨੂਰ ਦਰ ਹਰ ਚਸ਼ਮ ਗੁਰੂ ਗੋਬਿੰਦ ਸਿੰਘ, ਰੂਹ ਦਰ ਹਰ ਜਿਸਮ ਗੁਰੂ ਗੋਬਿੰਦ ਸਿੰਘ, ਫਜ਼ਲ ਅੱਲਾ ਨੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ। ਕਹਿੰਦੇ ਅੱਲਾ ਦਾ ਭਰਪੂਰ ਨੂਰ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਆਖੋ ਸਤਨਾਮ। ਤੇਜ ਨਹੀਂ ਝੱਲਿਆ ਜਾਂਦਾ ਜਦੋਂ ਚਾਂਦੋ ਮਹਾਰਾਜ ਵੱਲ ਵੇਖਦਾ, ਉਹਦਾ ਤੇਜ ਚੱਲਿਆ ਨਾ ਜੀ ਜਾਵੇ। ਤੇਜ ਨਹੀਂ ਚੱਲ ਹੁੰਦਾ। ਆਖੋ ਵੈ ਉਹਦਾ ਤੇਜ ਚੱਲਿਆ ਨਾ ਜੀ ਜਾਵੇ, ਜਿਹੜੀ ਨੂੰ ਨਾਮ ਜਪਦੀ ਉਹਦਾ ਤੇਜ ਚੱਲਿਆ ਨਾ ਜਾਵੇ, ਜਿਹੜੀ ਨੂੰ ਨਾਮ ਜਪਦੀ ਉਹਦਾ ਤੇਜ ਚੱਲਿਆ ਨਾ ਜਾਵੇ, ਜਿਹੜੀ ਨੂੰ ਨਾਮ ਜਪਦੀ ਤੇਜ ਚੱਲਿਆ ਨਾ ਚੱਲਿਆ ਜਾਂਦਾ। ਆਖੋ ਸਤਨਾਮ। ਤਾਂ ਸਾਧ ਸੰਗਤ ਜੀ, ਹੁਣ ਮਹਾਰਾਜ ਸਾਹਿਬ ਜੀ ਜਦੋਂ ਘੋੜੇ ਤੋਂ ਉਤਰਦੇ ਨੇ ਨਾ, ਤੇ ਭਾਈ ਵੀਰ ਸਿੰਘ ਸਾਹਿਬ ਕਹਿੰਦੇ ਨੇ, ਐ ਮੰਨੋ ਜਿਵੇਂ 4-5 ਮਿੰਟ ਲੰਘ ਜਾਂਦੇ ਨੇ, ਮਹਾਰਾਜ ਜੀ ਥੱਲੇ ਨੂੰ ਬਾਹਾਂ ਨਹੀਂ ਕਰਦੇ। ਆਖੋ ਵੈ ਸੇਵਾਦਾਰ ਹੁੰਦਾ, ਜਲ ਲੈ ਕੇ ਗਰੀਬ ਨਵਾਜ ਹੱਥ ਸਾਫ ਕਰਦੇ ਨੇ, ਤੌਲੀਆ ਲੈ ਆਉਂਦਾ ਹੱਥ, ਉਹਦੇ ਨਾਲ ਭਾਵ ਕੇ ਹੱਥ ਬਾਹਾਂ ਥੱਲੇ ਨਹੀਂ ਕਰਦੇ। ਆਖੋ ਵਾਹਿਗੁਰੂ। ਤੇ ਜਦੋਂ ਇਉਂ 5-7 ਮਿੰਟਾਂ ਬਾਅਦ ਗਰੀਬ ਨਵਾਜ ਹੱਥ ਥੱਲੇ ਨੂੰ ਕਰਦੇ ਹੈ ਨਾ, ਤਾਂ ਬਾਹਾਂ ਗੋਡਿਆਂ ਤੋਂ ਥੱਲੇ ਗਈਆਂ। ਆਖੋ ਵਾਹਿਗੁਰੂ। ਤਾਂ ਇਹ ਚਾਂਦੋ ਫਿਰ ਭੱਜ ਕੇ ਜਾ ਕੇ ਗਰੀਬ ਨਵਾਜ ਦੇ ਇਕਦਮ ਲੱਤਾਂ ਨੂੰ ਐ ਜਫਾ ਪਾ ਲੈਂਦਾ। ਆਖੋ ਸਤਨਾਮ। ਹਾਂ ਜੀ, ਪਛਾਣ ਲਿਆ ਅੱਜ ਤੁਸੀਂ ਆ ਗਏ। ਆਖੋ ਸਤਨਾਮ। ਤੁਸੀਂ ਉਹ ਬੱਚਾ ਏ, ਉਵੇਂ ਗੱਲਾਂ ਕਰਦਾ, ਤੁਸੀਂ ਉਹੀ ਹੋ ਨਾ ਜੀ ਜਿਨ੍ਹਾਂ ਨੂੰ ਅਵਤਾਰ ਕਹਿੰਦੇ ਨੇ, ਗੁਰੂ ਕਹਿੰਦੇ ਨੇ। ਆਖੋ ਸਤਨਾਮ। ਮਹਾਰਾਜ ਪ੍ਰੇਮ ਨਾਲ ਇਸ ਚੰਦ ਵੱਲ ਵੇਖਦੇ ਨੇ। ਕਿੰਨਾ ਚ ਪਛਾਣ ਲਿਆ ਅਸੀਂ ਲਿਆ ਜੀ ਪਛਾਣ, ਤੁਸੀਂ ਆਪ ਆਏ ਹੋ। ਅਸੀਂ ਲਿਆ ਜੀ ਪਛਾਣ, ਤੁਸੀਂ ਆਪ ਆਏ ਹੋ। ਤੁਸੀਂ ਆਪ ਆਏ ਹੋ।
ਅਸੀਂ ਲਿਆ ਜੀ ਪਛਾਣ ਤੁਸੀਂ ਆਪ ਆਏ ਹੋ ਅਸੀਂ ਲਿਆ ਜੀ ਪਛਾਣ ਤੁਸੀਂ ਆਪ ਆਏ ਹੋ ਉਲਾਮਾ ਦਿੰਦਾ ਕੋ ਸਤਨਾਮ ਲੰਮੀਆਂ ਬਾਹਾਂ ਵਾਲਿਆ ਅੱਜ ਵੀ ਤੇ ਆਏ ਹੀ ਆ ਨਾ ਕੋ ਆਏ ਆ ਰਿਸ਼ੀ ਜੀ ਤੁਹਾਨੂੰ ਚਿੱਤੇ ਕਰਦੇ ਕਰਦੇ ਅੱਜ ਮਰ ਗਏ ਆ ਕੋ ਆਏ ਤਾਂ ਸਾਧ ਸੰਗਤ ਜੀ ਇੱਕ ਵਾਰ ਆਖੋ ਸਤਨਾਮ ਸ੍ਰੀ ਕਹਿਣ ਲੱਗਾ ਸੁਨੇਹਾ ਲੈ ਲਓ ਮੈਂ ਤੁਹਾਨੂੰ ਰੋਜ਼ ਲੱਭਦਾ ਰਿਹਾ ਤੇ ਹਰ ਰੋਜ਼ ਆ ਗਏ ਕਹਿ ਕੇ ਰਿਸ਼ੀ ਜੀ ਬੇਹੋਸ਼ ਹੋ ਜਾਂਦੇ ਸਨ ਤਾਂ ਉਹ ਜਿਹੜਾ ਸੁਨੇਹਾ ਸੀ ਜਮਨਾ ਤੱਟ ਦੇ ਇੱਕ ਸਿੱਖ ਦਾ ਤਪੀਆ ਤੇਰੇ ਦਰਸ਼ਨਾਂ ਨੂੰ ਤਾਂਘਦਾ ਉਹਦੇ ਕੋਲ ਮਰੀਦ ਨਹੀਂ ਸਨ ਪੈਸਾ ਨਹੀਂ ਸੀ ਜੋ ਇਹਨਾਂ ਨਾਲ ਤੈਨੂੰ ਲੱਭ ਲੈਂਦਾ ਖੋਹੇ ਤਾਂ ਕਹਿਣ ਲੱਗਾ ਲੰਮੀਆਂ ਬਾਹਾਂ ਵਾਲਿਆ ਤੈਨੂੰ ਚਿੰਤੇ ਕਰਦਾ ਕਰਦਾ ਰਿਸ਼ੀ ਮਰ ਗਿਆ ਕਿਰਪਾ ਕਰੋ ਉਹਦੀ ਮਿੱਟੀ ਨੂੰ ਹੀ ਹੱਥ ਲਾ ਦਿਓ ਤਾਂ ਮਹਾਰਾਜ ਕਹਿਣ ਲੱਗੇ ਚਾਂਦੋ ਰਿਸ਼ੀ ਮਰਿਆ ਨਹੀਂ ਹੈ ਰਿਸ਼ੀ ਜਿਉਂਦਾ ਹੈ ਆਖੋ ਸਤਨਾਮ ਨਿੱਕਾ ਜਿਹਾ ਬੱਚਾ ਭੱਜ ਕੇ ਜਾ ਕੇ ਹੈ ਥੋੜਾ ਸੂਰਜ ਦੀ ਰੋਸ਼ਨੀ ਚ ਖੜ ਕੇ ਪਰਛਾਵਾਂ ਦੇਖਦਾ ਕਹਿਣ ਲੱਗਾ ਜੀ ਇੰਨੇ ਸਰੀਰ ਇੰਨੇ ਸਮੇਂ ਦੇ ਵਿੱਚ ਤਾਂ ਮੇਰੀ ਮਾਤਾ ਦਾ ਸਰੀਰ ਵੀ ਆਕੜ ਗਿਆ ਸੀ ਆਖੋ ਰਿਸ਼ੀ ਜੀ ਵੀ ਮਰ ਗਏ ਮਹਾਰਾਜ ਕਹਿੰਦੇ ਨਹੀਂ ਚਾਹੁੰਦੋ ਰਿਸ਼ੀ ਨਹੀਂ ਮਰਿਆ ਆਖੋ ਸਤਨਾਮ ਜਿਹਨੂੰ ਦਰਸ਼ਨਾਂ ਦੀ ਸਿੱਖ ਹੋਏ ਉਹ ਦਰਸ਼ਨਾਂ ਤੋਂ ਵਾਂਝਾ ਦੁਨੀਆਂ ਤੋਂ ਨਹੀਂ ਜਾ ਸਕਦਾ ਤਾਂ ਮਹਾਰਾਜ ਜੀ ਨੇ ਚਾਹੁੰਦੋ ਨੂੰ ਇੱਕਦਮ ਮੈਂ ਚੁੱਕਿਆ ਨੀਲੇ ਤੇ ਆਪਣੇ ਅੱਗੇ ਬਿਠਾ ਲਿਆ ਆਖੋ ਸਤਨਾਮ ਕਹਿੰਦੇ ਗਰੀਬ ਨਵਾਜ਼ ਨੇ ਬਹੁਤ ਤੇਜ਼ ਰਫਤਾਰ ਦੇ ਵਿੱਚ ਫਿਰ ਨੀਲੇ ਨੂੰ ਨੀਲਾ ਪਾਉਣ ਦਾ ਸਵਾਰ ਉਹ ਤਾਂ ਪਹਿਲਾਂ ਹੀ ਹਵਾ ਨਾਲ ਗੱਲਾਂ ਕਰਦਾ ਸੀ ਆਖੋ ਵਾਹਿਗੁਰੂ ਤਾਂ ਹੁਣ ਮਹਾਰਾਜ ਨੇ ਅੱਡੀ ਲਾਈ ਹੈ ਕਹਿੰਦੇ ਨੀਲਾ ਹਵਾ ਬਣ ਗਿਆ ਆਖੋ ਵਾਹਿਗੁਰੂ ਭਾਈ ਉਦੇ ਜੀ ਭਾਈ ਜੈਤਾ ਜੀ ਰਾਜਾ ਮੇਧਨੀ ਪ੍ਰਕਾਸ਼ ਸਾਰੇ ਪਿੱਛੇ ਹੀ ਰਹਿ ਗਏ ਆਖੋ ਵਾਹਿਗੁਰੂ ਤਾਂ ਗਰੀਬ ਨਵਾਜ਼ ਜਮਨਾ ਦੇ ਤੱਟ ਤੇ ਉਸ ਕਾਲਸੀ ਰਿਸ਼ੀ ਦੀ ਛੰਨ ਵਿੱਚ ਆ ਜਾਂਦੇ ਨੇ ਕੀ ਦੇਖਦੇ ਨੇ ਰਿਸ਼ੀ ਬੇਹੋਸ਼ ਬੇਸੁਰਤ ਪਿਆ ਹੋਇਆ ਤਾਂ ਮਹਾਰਾਜ ਜੀ ਨੇ ਰਿਸ਼ੀ ਦਾ ਜਿਹੜਾ ਸੀਸ ਹੈ ਇਉਂ ਚੁੱਕ ਕੇ ਆਪਣੀ ਝੋਲੀ ਵਿੱਚ ਰੱਖ ਲਿਆ ਆਪਣੇ ਤੇ ਉਹਦੇ ਸੀਸ ਉੱਤੇ ਹੱਥ ਫੇਰਨ ਲੱਗ ਗਿਆ ਖੋਏ ਇੰਨੇ ਨੂੰ ਭਾਈ ਉਹਦੇ ਜੀ ਭਾਈ ਜੈਤਾ ਜੀ ਸਾਰੇ ਆ ਗਏ ਰਾਜੇ ਮੇਧਨੀ ਪ੍ਰਕਾਸ਼ ਨੇ ਜਦੋਂ ਵੇਖਿਆ ਨਾ ਵੀ ਰਿਸ਼ੀ ਦੀ ਛੰਨ ਦੇ ਵਿੱਚ ਮਹਾਰਾਜ ਜੀ ਬਿਰਾਜਮਾਨ ਨੇ ਬੜਾ ਸ਼ਰਮਿੰਦਾ ਹੋਇਆ ਵੀ ਇਸੇ ਰਿਸ਼ੀ ਨੇ ਦੱਸ ਪਾਈ ਤੇ ਅਸੀਂ ਮਹਾਰਾਜ ਨੂੰ ਲੈ ਕੇ ਆਏ ਪਰ ਮਹਾਰਾਜ ਦਾ ਸੁਨੇਹਾ ਨਹੀਂ ਅਸੀਂ ਦਿੱਤਾ ਖੋ ਉਹ ਦੇਣਾ ਹੀ ਭੁੱਲ ਗਏ ਤਾਂ ਮਹਾਰਾਜ ਜੀ ਭਾਈ ਉਦੇ ਜੀ ਨੂੰ ਕਹਿੰਦੇ ਨੇ ਰਿਸ਼ੀ ਜੀ ਦੇ ਪੈਰਾਂ ਦੀਆਂ ਤਲੀਆਂ ਨੂੰ ਚਸੋ ਹੱਥਾਂ ਨੂੰ ਚਸੋ ਤਾਂ ਜਿਉਂ ਜਿਉਂ ਗਰਮੈਸ਼ ਆਉਂਦੀ ਹੈ ਰਿਸ਼ੀ ਜੀ ਹੋਸ਼ ਵਿੱਚ ਆਉਂਦੇ ਨੇ ਭਾਈ ਵੀਰ ਸਿੰਘ ਸਾਹਿਬ ਫਿਰ ਇਤਿਹਾਸ ਲਿਖਦੇ ਕਹਿੰਦੇ ਵੀ ਜਦੋਂ ਇੱਕਦਮ ਇਹਨੇ ਐਨ ਨੇਤਰ ਖੁੱਲ੍ਹੇ ਨਾ ਤੇ ਸਾਹਮਣੇ ਮਹਾਰਾਜ ਸਾਹਿਬ ਜੀ ਦੀ ਕਲਗੀ ਦਮਾਲਾ ਉਹੀ ਸਰੂਪ ਜਿਹੜਾ ਹਰ ਰੋਜ਼ ਇਹਨੂੰ ਸੁਪਨਿਆਂ ਵਿੱਚ ਦਰਸ਼ਨ ਹੁੰਦੇ ਸੀ ਸਿਮਰਨ ਕਰਦੇ ਇਹਨੂੰ ਝਲਕ ਪੈਂਦੀ ਸੀ ਉਹੀ ਸਰੂਪ ਜਦੋਂ ਵੇਖਿਆ ਨਾ ਤੇ ਆ ਗਏ ਕਹਿ ਕੇ ਫਿਰ ਬੇਹੋਸ਼ ਹੋ ਗਿਆ ਸਤਨਾਮ ਕੁਝ ਸਮੇਂ ਬਾਅਦ ਜਦੋਂ ਫਿਰ ਹੋਸ਼ ਆਈ ਤਾਂ ਮਹਾਰਾਜ ਜੀ ਦੇ ਚਰਨਾਂ ਤੇ ਸੀਸ ਰੱਖਦਾ ਹੁਣ ਜਿਹਨੂੰ ਸਤਸੰਗ ਦਰਸ਼ਨਾਂ ਦੀ ਤੜਪ ਹੈ ਉਹਨੂੰ ਦਰਸ਼ਨ ਹੋ ਗਏ ਭੁੱਖੇ ਨੂੰ ਤੁਸੀਂ ਪ੍ਰਸ਼ਾਦਾ ਦੇ ਦਿਓ ਉਹਨੂੰ ਪੁੱਛੋ ਇਹਦਾ ਕੀ ਮੁੱਲ ਹੈ ਉਹ ਜਾਣਦਾ ਕੋ ਵਾਹਿਗੁਰੂ ਰੱਜੇ ਨੂੰ ਰਜਾਓਗੇ ਤੁਸੀਂ ਪਾਓਗੇ ਉਹ ਕਹੇਗਾ ਨਹੀਂ ਨਹੀਂ ਰਹਿਣ ਦੋ ਆਖੋ ਵਾਹਿਗੁਰੂ ਭੁੱਖੇ ਨੂੰ ਲੱਭ ਕੇ ਛਕਾਓ ਫਿਰ ਪਤਾ ਲੱਗਦਾ ਪ੍ਰਸ਼ਾਦੇ ਦਾ ਕੀ ਮੁੱਲ ਹੈ ਪਿਆਸੇ ਨੂੰ ਜਲ ਛਕਾਓ ਫਿਰ ਪਤਾ ਲੱਗਦਾ ਪਾਣੀ ਦੀ ਕੀਮਤ ਕੀ ਆਖੋ ਵਾਹਿਗੁਰੂ ਤੇ ਸਤਿ ਸੰਗਤ ਜੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ
इन्हां दा प्यार भी उन्हां नूं पता है जिहदे हिरदे विच सतगुरु दा प्यार पैदा हो गया। आखो सतनाम। मैं बेनती करां जदों सतगुरु जी किते जांदे ने चरण पाउंदे ने तां जे किसे साधन ते उन्हां गड्डी ते ओ स्कूटर ते ओ साइकल ते ओ जिहदे ते भी उतर के थले खड़ जाओ। आखो सत्कार दे विच खड़ो। जे बाली छेती ने वेट करो भी तुसी महाराज दे अगों दी ना लंघो। आखो वाहिगुरू। पढ़दे आं बालू हसना महाराज दा सिख सी जदों छेवें पातशाह ने घोड़े ते सवार होना उन्हें पुठे पैरी भजना करना। आखो वाहिगुरू। ते बाबा जी ने धन बाबा आनंद सिंह जी ने किन्ना किन्नी दूर महाराज वल पिठ ना करनी किलोमीटर दे हिसाब नाल ही पुठे पैरी तुरना। आखो वाहिगुरू। भी महाराज वल पिठ ना हो जाए। आखो सतनाम। सात संगत जी ये गुरु का प्रेम है तो तुसी भी कोशिश करया करो। जे किते कोई ऐसा रुझे मैं नहीं भी तुसी ओवें जा सकते तो एक बार खड़ के मत्था टेको। आखो वाहिगुरू। मस्तक लाओ थले धन भाग ने दर्शन हुए। आखो सतनाम। ते सात संगत जी फिर अरदास करो भी गुरु साहब खिमा बख्शो जाना है अंग संग वरत्यो खुशियां बख्शो। आखो वाहिगुरू। पर सिख का फर्ज है जदों उस गुरु साहब किते दिस जान नाल दी नाल हाथ जोड़ के सुचेत होके खड़ जाए भी धन भाग मैनू मेरे गुरु दे दर्शन हो गया। आखो सतनाम। सत संगत जी हुण दर्शन होए कालसी दे ऋषि महाराज बड़ियां खुशियां बख्शदे ने चांदो दुध चोह के लैके आंदा है ते महाराज साहब जी नूं ते ऋषि जी नूं पहला महाराज ने कहना चांदो दुध लिया गर्म। ऋषि जी का शरीर गर्म होए हुण दुध छका के चांदो भुल गया महाराज दे वल ही वेखी जांदा। आखो वाहिगुरू। थोड़ी देर बाद आउंदा गुरु साहब दे हत्थां नूं कुट्टण लग जांदा लत्तां नूं गलवकड़ी पा लैंदा ते साध संगत जी महाराज कहिंदे पुत चांदो सानू दुध नहीं छकाउणा। ओ जी मैं भुल गया जी मैं लैके आया जी एवें भाई वीर सिंह ने लिखे। आखो वाहिगुरू। जिवें इक बच्चा बोलदा ओ जी मैं भुल गया जी लम्मिया बाहां वाले जी मैं लैके आया जी फिर कहते भज के जांदा है ते दुध लिआउंदा है ते सारिआं नूं दुध छकाउंदा। आखो सतनाम। सत संगत जी हुण महाराज साहिब भाई उदय सिंह जी की ड्यूटी लाउंदे ने भाई जैता जी की ड्यूटी लाउंदे ने कि तुसीं ऋषि जी नूं हुण पौंटा साहब लैके चलो। आखो वाहिगुरू। इत्थे नहीं रहना पौंटा साहब चलो। ऋषि कहिंदा महाराज मैं हुण बुढ़े बारे किसे काम दा नहीं मैं तुहाडे ते बोझ नहीं बनना। आखो वाहिगुरू। ते उस दिन महाराज दा प्रकाश पुरब सी महाराज कहिण लगे संगतां बड़े तोहफे लैके आउणगीआं ऋषि जी पर साडे वास्ते तोहफा तुसी हो तुसी सानू प्यार कर दे। आखो सतनाम। तुसी हुण पौंटा साहब चलो तां महाराज जी चांदो वल वेखदे हैं भी महाराज ने ऋषि जी का कहता मेरा नहीं आख्या भी चांदो नूं मिले के चलो। आखो वाहिगुरू। कहिंदे निक्का जिहा बच्चा एक साइड ते खड़ा है ते भाई वीर सिंह जी ने लिखा कहिंदे जिवें जवाक बुलियां टेर देना बुलियां जिहा टेरी जांदा महाराज वल। आखो वाहिगुरू। झाकी जांदा महाराज कहिंदे चांदो पुत तूं ऐ चुप करके कहिंदे कोई नहीं इत्थे गावां चारिया करी दुध पिया करी ते भाई वीर सिंह ने लिखे बचन ना कहिंदे ते बुल्ले लुटिया करी। आखो सतनाम। आनंद लिया करी ते ऋषि ओ वाहिगुरू चांदो मैं खड़ा ते महाराज कहिंदे चांदो दस पुत एकदम भज के आउंदा महाराज जी नूं चिंबड़ जांदा है कहिण लगा लम्मियां बाहां आलिया हुण तेरे तो बिना रहना बड़ा औखा। आखो सतनाम। ओ जी मैं भी नाल जाणा जी मैं जी हुण तुहाडे बिना नहीं रहना। आखो सतनाम। किते पढ़ के वेखे बड़ा आनंद आउंदा भाई वीर सिंह जी ने जदों ऐ लिखिया ना ओ जी लम्मियां बाहां आलिओ जी हुण तुहाडे बिना जी रहना बड़ा औखा जी हुण नाल ही जाणा। आखो सतनाम। ते सत संगत जी फिर कहिंदे चांदो कहिण लगा जी साडा जी नहीं लगना कल्लिआ अपने नाले लै जो अपने नाले
ਨਾਲ ਲੈ ਚੱਲੋ ਆਖ ਸਤਨਾਮ। ਤਾਂ ਮਹਾਰਾਜ ਸਾਹਿਬ ਜੀ ਨੇ ਉਸੇ ਤਰ੍ਹਾਂ ਭਾਈ ਚੰਦੋ ਨੂੰ ਇਸ ਬੱਚੇ ਨੂੰ ਵੀ ਦੁਬਾਰਾ ਫਿਰ ਆਪਣੇ ਘੋੜੇ ਤੇ ਨਾਲ ਬਿਠਾਇਆ ਤਾਂ ਗਰੀਬ ਨਵਾਜ ਉਸ ਰਿਸ਼ੀ ਨੂੰ ਵੀ ਤੇ ਭਾਈ ਚੰਦੋ ਨੂੰ ਨਾਲ ਪੌਂਟਾ ਸਾਹਿਬ ਲੈ ਆਏ ਆਖ ਸਤਨਾਮ। ਤਾਂ ਸਾਧ ਸੰਗਤ ਜੀ ਜਦੋਂ ਇਸ ਰਿਸ਼ੀ ਦਾ ਸਰੀਰ ਸ਼ਾਂਤ ਹੋ ਗਿਆ, ਸਰੀਰ ਇਹਨੇ ਛੱਡ ਦਿੱਤਾ, ਤਾਂ ਮਹਾਰਾਜ ਸਾਹਿਬ ਜੀ ਨੇ ਫਿਰ ਇਹਨੂੰ ਪੁੱਛਿਆ ਵੀ ਤੇਰਾ ਅੰਗੀਠਾ ਤੇਰੀ ਯਾਦਗਾਰ। ਤਾਂ ਸਾਧ ਸੰਗਤ ਕੁਝ ਬੋਲ ਨਾ ਸਕਿਆ। ਖੋ ਵਾਹਿਗੁਰੂ। ਮਹਾਰਾਜ ਕਹਿਣ ਲੱਗੇ, ਸਿੰਘੋ ਜਦੋਂ ਤੁਸੀਂ ਤੁਹਾਡੇ ਚੋਂ ਜੇ ਕੋਈ ਪੌਂਟਾ ਸਾਹਿਬ ਦਰਸ਼ਨ ਕੀਤੇ ਹੋਣ, ਜਦੋਂ ਆਪਾਂ ਦਰਸ਼ਨ ਕਰਕੇ ਮਹਾਰਾਜ ਸਾਹਿਬ ਜੀ ਦੇ ਪਿਛਲੇ ਪਾਸੇ ਜਿਹੜਾ ਦਰਵਾਜ਼ਾ ਹੈ ਉੱਥੋਂ ਬਾਹਰ ਆ ਜਾਈਏ, ਉਤਲੇ ਪਾਸੇ ਵੇਖੀਏ ਤਾਂ ਬਿਲਕੁਲ ਪਹਾੜ ਦੀ ਉੱਚੀ ਚੋਟੀ ਤੇ ਇੱਕ ਨਿਸ਼ਾਨ ਲੱਗਾ ਹੋਇਆ। ਖੋ ਵਾਹਿਗੁਰੂ। ਫਿਰ ਮਹਾਰਾਜ ਨੇ ਕਿਹਾ, ਇਸ ਕਾਲਸੀ ਦੇ ਰਿਸ਼ੀ ਦਾ ਸਰੀਰ ਉੱਥੇ ਜਾ ਕੇ ਆਖੋ ਵਾਹਿਗੁਰੂ। ਉੱਥੇ ਫਿਰ ਇਹਦੀ ਜਿਹੜੀ ਜਗ੍ਹਾ ਬਣਾਈ, ਮਹਾਰਾਜ ਕਹਿਣ ਲੱਗੇ, ਜਿਉਂਦੇ ਜੀ ਤਾਂ ਰਿਸ਼ੀ ਜੀ ਤੁਹਾਨੂੰ ਸਾਡੇ ਦਰਸ਼ਨ ਹੁੰਦੇ ਹੀ ਰਹੇ ਨੇ, ਜਾਓ ਰਹਿੰਦੀ ਦੁਨੀਆਂ ਤੱਕ ਤੁਹਾਡੀ ਆਹ ਜਿਹੜੀ ਜਗ੍ਹਾ ਬਣਾਈ ਹੈ ਇਹਨੂੰ ਵੀ ਦਰਸ਼ਨ ਹੁੰਦੇ ਰਹਿਣਗੇ। ਆਖੋ ਸਤਨਾਮ। ਉੱਥੋਂ ਸਿੱਧਾ ਪੌਂਟਾ ਸਾਹਿਬ ਦਰਸ਼ਨ ਹੁੰਦੇ ਨੇ ਦਰਬਾਰ ਦੇ। ਆਖੋ ਵਾਹਿਗੁਰੂ। ਤਾਂ ਇਹ ਰਿਸ਼ੀ ਨੇ ਪ੍ਰੇਮ ਕੀਤਾ, ਨਿਭਾ ਗਿਆ। ਖੋਜਤ ਖੋਜਤ ਪਈ ਬੈਰਾਗਣ, ਜਦੋਂ ਲੱਭਦੀ ਲੱਭਦੀ ਬੈਰਾਗ ਜਾਗ ਗਿਆ। ਪ੍ਰਭ ਦਰਸ਼ਨ ਕੋ ਫਿਰਤ ਤਸਾਈ, ਪ੍ਰਭ ਦਰਸ਼ਨ ਕੋ ਹੋਂ ਫਿਰਤ ਤਸਾਈ। ਕਹਿੰਦੇ, ਦੀਨ ਦਿਆਲ ਕਿਰਪਾਲ ਪ੍ਰਭ ਨਾਨਕ, ਸਾਧ ਸੰਗ ਮੇਰੀ ਜਲਨ ਬੁਝਾਈ। ਫਿਰ ਨਿਰੰਕਾਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਕਿਰਪਾ ਕੀਤੀ, ਇਹਨੂੰ ਦਰਸ਼ਨ ਬਖਸ਼ੇ ਔਰ ਇਹਨੂੰ ਨਦਰੋ ਨਦਰ ਨਿਹਾਲ ਕੀਤਾ। ਗੁਰੂ ਸਾਹਿਬ ਕਿਰਪਾ ਕਰਨ, ਆਪਣੇ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਆਪਾਂ ਨੂੰ ਮਹਾਰਾਜ ਜੀ ਦੇ ਚਰਨਾਂ ਦਾ ਪਿਆਰ ਕੀਤੇ, ਆਪਾਂ ਨੂੰ ਵੀ ਲੱਗ ਜਾਏ। ਅੰਮ੍ਰਿਤ ਵੇਲੇ ਉੱਠ ਕੇ ਬਾਣੀ ਨੂੰ ਪੜ੍ਹਿਆ ਕਰੋ। ਆਖੋ ਸਤਨਾਮ। ਸਿੱਖੋ, ਆਪਾਂ ਕਿੰਨੇ ਕਰਮਾਂ ਵਾਲੇ ਹਾਂ, ਭਾਗਾਂ ਵਾਲੇ ਹਾਂ। ਸਤਿਗੁਰੂ ਜੀ ਨੇ ਸੰਪੂਰਨ ਬਾਣੀ ਆਪਾਂ ਨੂੰ ਬਖਸ਼ੀ ਹੈ ਵੀ ਸਿੱਖਾ, ਤੂੰ ਸਵੇਰੇ ਉੱਠ ਕੇ ਮੇਰੇ ਨਾਲ ਗੱਲਾਂ ਕਰਿਆ ਕਰ, ਤੂੰ ਬਾਣੀ ਨੂੰ ਪੜ੍ਹਿਆ ਕਰ। ਆਖੋ ਵਾਹਿਗੁਰੂ। ਸਵੇਰੇ ਉੱਠ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਕਰਿਆ ਕਰੋ, ਚੇਤੇ ਰੱਖਿਆ ਕਰੋ, ਬਾਬਾ ਜੀਆਂ ਦੇ ਬਚਨਾਂ ਨੂੰ ਜੀਵਨ ਦੇ ਵਿੱਚ ਢਾਲਿਆ ਕਰੋ। ਬਾਬਾ ਜੀ ਕਹਿੰਦੇ, ਭਾਈ ਜਿਹਦੀ ਇੱਥੋਂ ਪੂਰੀ ਨਹੀਂ ਨਾ ਪਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਤੋਂ, ਉਹਦੀ ਕਿਤੇ ਵੀ ਪੂਰੀ ਨਹੀਂ ਪੈਣੀ। ਆਖੋ ਵਾਹਿਗੁਰੂ। ਤੇ ਮੈਂ ਇਹ ਬੇਨਤੀ ਕਰਦਾ ਹੁੰਦਾ, ਜਦੋਂ ਪਤਾ ਹੀ ਹੈ ਸਭ ਕੁਛ ਮਿਲਣਾ ਇਹਨਾਂ ਦੇ ਚਰਨਾਂ ਤੋਂ ਹੈ, ਤਾਂ ਤੁਸੀਂ ਰੋਜ਼ ਹੀ ਆਇਆ ਕਰੋ। ਜੇ ਰੋਜ਼ ਆਓਗੇ ਸੱਚ ਜਾਣਨਾ, ਤੁਹਾਨੂੰ ਬੋਲ ਕੇ ਕਹਿਣਾ ਵੀ ਨਹੀਂ ਪੈਣਾ ਵੀ ਮਹਾਰਾਜ ਆ ਚਾਹੀਦਾ। ਆਖੋ ਵਾਹਿਗੁਰੂ। ਜਦੋਂ ਆਪਾਂ ਰੋਜ਼ ਮਿਲਦੇ ਹਾਂ ਤਾਂ ਇੱਕ ਦੂਜੇ ਦੀਆਂ ਲੋੜਾਂ ਆਪਾਂ ਨੂੰ ਪਤਾ ਹੁੰਦੀਆਂ। ਆਖੋ ਵਾਹਿਗੁਰੂ। ਇਸੇ ਲਈ ਜਦੋਂ ਰੋਜ਼ ਮਹਾਰਾਜ ਦੇ ਦਰਸ਼ਨ ਕਰਾਂਗੇ ਤਾਂ ਮਹਾਰਾਜ ਦੇ ਚਰਨਾਂ ਨਾਲ ਜੇ ਆਪਣਾ ਪਿਆਰ ਪਏਗਾ, ਜੇ ਤੁਹਾਨੂੰ ਪਿਆਰ ਗੁਰੂ ਨਾਲ ਪਏਗਾ, ਤਾਂ ਇਹ ਪੱਕੀ ਨਿਸ਼ਾਨੀ ਹੈ। ਇੱਕ ਪਾਸਿਓਂ ਪਿਆਰ ਨਹੀਂ ਹੁੰਦਾ, ਇਹਦਾ ਭਾਵ ਇਹ ਹੈ ਗੁਰੂ ਸਾਹਿਬ ਵੀ ਆਪਾਂ ਨੂੰ ਪਿਆਰ ਕਰਨ ਲੱਗ ਗਿਆ। ਆਖੋ ਸਤਨਾਮ। ਤਾਂ ਸਤਿਗੁਰੂ ਜੀ ਕਿਰਪਾ ਕਰਨ, ਸਾਰੀਆਂ ਸੰਗਤਾਂ ਨੇ ਜਿਨ੍ਹਾਂ ਨੇ ਭਾਈ ਮਹਾਰਾਜ ਜੀ ਦੇ ਪ੍ਰੇਮ ਦੇ ਵਿੱਚ ਹਾਜ਼ਰੀਆਂ ਭਰੀਆਂ, ਇਕਾਗਰਤਾ ਬਣਾ ਕੇ ਸਰਵਣ ਕੀਤਾ, ਧੰਨਵਾਦ ਹੈ। ਬਾਗੇ ਪੁਰਾਣੇ ਤੋਂ ਵੀ ਮੈਨੂੰ ਲੱਗਦਾ ਵੀ ਜਿੰਨੀ ਆਪਾਂ ਸੰਗਤ ਇੱਥੋਂ ਦੀ ਹੋਏਗੀ ਉਨੀ ਉੱਥੋਂ ਆਈ ਹੋਣੀ। ਆਖੋ ਸਤਨਾਮ। ਤੋ ਸਾਰਿਆਂ ਨੂੰ ਮਹਾਰਾਜ ਜੀ ਦੇ ਚਰਨਾਂ ਤੇ ਜੀ ਆਇਆਂ, ਧੰਨਵਾਦ ਜੋ ਆਪ ਸਾਰਿਆਂ ਨੇ ਪਿਆਰ ਬਖਸ਼ਿਸ਼ ਕੀਤਾ। ਮਹਾਰਾਜ ਜੀ ਕਿਰਪਾ ਕਰਨ, ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ, ਗਰੀਬ ਨਵਾਜ ਆਪਾਂ ਸਾਰਿਆਂ ਨੂੰ ਆਪਸੀ ਪਰਸਪਰ ਪਿਆਰ ਇਤਫਾਕ ਦੀਆਂ ਦਾਤਾਂ ਬਖਸ਼ਿਸ਼ ਕਰਨ। ਮਹਾਰਾਜ ਦਾ ਬਚਨ ਹੈ, ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਆਪਾਂ ਸਾਰਿਆਂ ਨੂੰ ਮਾਂ ਮਾਤਾ ਸਾਹਿਬ ਕਰ, ਉਹ ਜਿਹੜਾ ਰਿਸ਼ਤਾ ਹੈ ਉਹ ਆਪਾਂ ਨਿਭਾ ਸਕੀਏ ਤੇ ਆਪਾਂ ਸਾਰਿਆਂ ਦੇ ਵਿੱਚ ਉਹ ਪਿਆਰ ਪੈਦਾ ਹੋਏ। ਆਖੋ ਸਤਨਾਮ। ਸਤਿਗੁਰੂ ਜੀ ਕਿਰਪਾ ਕਰਨ, ਸਾਰਿਆਂ ਨੂੰ ਜੀ ਆਇਆਂ ਨੂੰ, ਇੱਥੋਂ ਦੀ ਸੰਗਤ ਦਾ ਧੰਨਵਾਦ ਹੈ। ਬੇਸ਼ੱਕ ਅੱਜ ਦੀਵਾਨ ਜਿਹੜਾ ਹੈ ਉਹ ਬਾਗੇ ਪੁਰਾਣੇ ਹੀ ਸੀ, ਲੜੀਵਾਰ ਇਤਿਹਾਸ ਚੱਲ ਰਿਹਾ, ਤੋ ਜਿਵੇਂ ਸੰਗਤ ਦਾ ਹੁਕਮ ਸੀ ਤੋ ਆਪਾਂ ਸਤਿਕਾਰਯੋਗ ਮਹਾਂਪੁਰਖ ਬਾਬਾ ਵਜ਼ੀਰ ਦਾਸ ਜੀ ਉਹਨਾਂ ਦੇ ਪਾਵਨ ਅਸਥਾਨ ਤੇ ਹਾਜ਼ਰੀ ਭਰੀ ਹੈ। ਜਨਮ ਮਰਨ ਦੋਹੋਂ ਮੈਂ ਨਾ ਹੀ ਜਨ ਪਰ ਉਪਕਾਰੀ ਆਏ, ਯਾਦਾਂ ਉਹਨਾਂ ਦੀਆਂ ਮਨਾਈਆਂ ਜਾਂਦੀਆਂ ਨੇ ਜਿਨ੍ਹਾਂ ਨੇ ਭਾਈ ਜੀਵਨ ਵਿੱਚ ਕੁੱਝ ਕੀਤਾ ਹੋਇਆ। ਆਖੋ ਸਤਨਾਮ। ਸੋ ਸਵੇਰੇ ਆਪਾਂ ਫਿਰ ਤਕਰੀਬਨ 10 ਤੋਂ 11 ਕੁ ਵਜੇ ਤੱਕ ਫਿਰ ਦੁਬਾਰਾ ਦੀਵਾਨ ਹੈ, ਤੋ ਜਿਨ੍ਹਾਂ ਜਿਨ੍ਹਾਂ ਦੇ ਕੋਲ ਸਮਾਂ ਭਾਈ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ,
कल रात का जिहड़ा कीर्तन है वह बागी प्राणी गुरमुख प्यारे भाई दयाल सिंह जी तिना ने ग्रह विखे है तो सारी संगत ने फिर उस तरह लड़ीवार इतिहास जिहड़ा चल रहा उहदे विच हाजरियां भरन की कृपालता करनी है। बोलदे आ बेअंत प्रकार दियां भुल्लां गलतियां हो जांदियां ने, भुल्लण अंदर सब को भुल गुरु करतार गुरु परमेश्वर नहीं भुलदा, आपां सारे भाई भुल्लण हारे जीवां। एक बेनती कर दवां, हर दसवीं ते गुरु की मटीली विखे दवान सजदा बिल्कुल इत्थों तुहाडे नेड़े है, तां इत्थों परिवार वीर मनप्रीत सिंह जी, वीर जसवीर सिंह, सारे ही परिवार हाजरियां भरदे ने, हर बुधवार नूं वी जांदे ने, रोज रात दे कीर्तना दे विच वी गुरमुख प्यारे इत्थों जा जा के हाजरियां भरदे ने। तां तुसीं भाई संगत जी उत्तम उपराला करिया करो, दसवीं वाले दिन जरूर हाजरी भरिया करो, हर जस उत्थे 10 तों 12 क बजे तक 2 घंटे कीर्तन हुंदा है। जदों उत्थे डब वाली जिहड़ा स्थान है उत्थे 18-20 किलोमीटर तों संगत ट्रालियां ते बस ते आ के हाजरी भरदी हुंदी सी। हर महीने बाहर पंडाल लग्या करना तो बाहर दवान सजिया करना, तां तुसीं भाई तुसीं जमा नेड़े बैठे हो ਤਾਂ ਇਹ ਕਿਰਪਾ ਕਰਿਆ ਕਰੋ, ਜਿਨ੍ਹਾਂ ਦੇ ਕੋਲ ਟਾਈਮ ਹੁੰਦਾ ਵੀਰ ਭੈਣਾਂ ਉਹ ਜ਼ਰੂਰ ਦਰਸ਼ਨ ਦੇਣ ਦੀ ਕਿਰਪਾਲਤਾ ਕਰਿਆ ਕਰੋ। ਲੜੀਵਾਰ ਦੀਵਾਨ ਚੱਲ ਰਹੇ ਨੇ, ਉਸ ਤੋਂ ਬਾਅਦ ਬਾਗੇ ਪੁਰਾਣੇ ਤੋਂ ਬਾਅਦ ਫਿਰ ਗਿੱਲ ਪਿੰਡ ਵਿਖੇ ਵੀ ਕੁਝ ਗੁਰਮੁਖ ਪਰਿਵਾਰ ਵੀਰ ਜਸਵੀਰ ਸਿੰਘ ਮਨਪ੍ਰੀਤ ਸਿੰਘ ਇਹ ਗ੍ਰਹਿਆਂ ਵਿਖੇ ਘਰਾਂ ਦੇ ਵਿੱਚ ਜਿਹੜਾ ਰਾਤ ਨੂੰ ਕੀਰਤਨ ਹੋਣਗੇ, ਤੋ ਜਿੱਥੇ ਜਿੱਥੇ ਹੋਇਆ ਜ਼ਰੂਰ ਭਾਈ ਹਾਜ਼ਰੀ ਭਰਿਆ ਕਰਿਓ। ਤੋ ਆਓ ਭੁੱਲਾਂ ਦੀ ਖਿਮਾ ਬਖਸ਼ਣਾ, ਇੰਨੀ ਹਾਜ਼ਰੀ ਪ੍ਰਵਾਨ ਕਰਨਾ, ਸਾਰੀ ਸੰਗਤ ਦਾ ਧੰਨਵਾਦ ਹੈ। ਸਾਰੀ ਸੰਗਤ ਨੂੰ, ਜੀ ਆਇਆਂ ਨੂੰ, ਬਾਗੇ ਪੁਰਾਣੇ ਤੋਂ ਜਿਹੜੇ ਆਏ ਨੇ, ਖਾਸ ਕਰਕੇ ਸਾਰਿਆਂ ਨੂੰ, ਜੀ ਆਇਆਂ ਨੂੰ, ਕਿਉਂਕਿ ਪਿਆਰ ਤੋਂ ਬਿਨਾਂ ਸਤ ਸੰਗਤ ਜੀ ਰਾਤ ਨੂੰ ਘਰੋਂ ਕੋਈ ਵੀ ਨਹੀਂ ਨਿਕਲਦਾ ਕੋ ਸਤਨਾਮ। ਸੋ ਸਤਿਗੁਰੂ ਜੀ ਕਿਰਪਾ ਕਰਨ, ਸਾਰੀ ਸੰਗਤ ਨੂੰ ਮਹਾਰਾਜ ਗੁਰਸਿੱਖੀ ਜੀਵਨ ਜਾਚ ਸਿੱਖੀ ਸਿੱਧਕ ਭਰੋਸਾ ਬਖਸ਼ਿਸ਼ ਕਰਨ, ਇਹੀ ਮਹਾਰਾਜ ਜੀ ਦੇ ਚਰਨਾਂ ਵਿੱਚ। ਆਖੋ ਵਾਹਿਗੁਰੂ ਵਾਹਿਗੁਰੂ। ਆਓ ਭਾਈ ਗੁਰੂ ਸਤੋਤਰ ਪੜ੍ਹ ਕੇ ਸਮਾਪਤੀ ਕਰੀਏ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਨਾਨਕ ਸਾਹਿਬ, ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅੰਗਦ ਸਾਹਿਬ, ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅੰਗਦ ਸਾਹਿਬ, ਧੰਨ ਹੈ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅੰਗਦਾਸ ਸਾਹਿਬ, ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅਮਰਦਾਸ ਸਾਹਿਬ, ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਰਾਮਦਾਸ ਸਾਹਿਬ, ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਰਾਮਦਾਸ ਸਾਹਿਬ, ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅਰਜਨ ਦੇਵ ਸਾਹਿਬ, ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਅਰਜਨ ਦੇਵ ਸਾਹਿਬ, ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਹਰਗੋਬਿੰਦ ਸਾਹਿਬ, ਧੰਨ ਹੈ ਧੰਨ ਹੈ ਧੰਨ ਹੈ ਗੁਰੂ ਹਰਗੋਬਿੰਦ ਸਾਹਿਬ, ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਸ੍ਰੀ ਹਰ ਰਾਏ ਸਾਹਿਬ, ਧੰਨ ਹੈ ਧੰਨ ਹੈ ਧੰਨ ਹੈ ਧੰਨ ਹੈ ਸ੍ਰੀ ਹਰ ਰਾਏ ਸਾਹਿਬ, ਧੰਨ ਹੈ ਧੰਨ ਹੈ
धन है धन धन है गुरु श्री हर कृष्ण सब धन है धन है धन है धन है श्री हर कृष्ण सब धन है धन है धन धन है गुरु श्री कृष्ण धन है धन है संत जना मिल हर जस गायो कोट नाम के दुख दवायो दुखाहत सोई मन पायो मन पायो नाम दिवाय सर्व सूत हर नाम बनाई गुरु प्रसाद नानक मत संत जना मिल हर जस गायो वाहेगुरु जी का खालसा वाहेगुरु जी की फतेह सत श्री अकाल पुरख जी का ध्यान।